जस्टिस देख रहे हो तुसी, मैं केपी सिंह टू द पॉइंट वे तुहाडा सब दा स्वागत करदा। महापंचायत यूपी दे मुजफ्फरनगर विच होई, उस महापंचायत तों किस नूं की मैसेज गया, एक वड्डा सवाल हो सकता है। पर इस सवाल दे नाल महापंचायतां दा सिलसिला की रुकेगा, सरकार नाल गलबात होवेगी, खेती नूं रद्द होण के जां सरकार सोधां ते अड़ी रहेगी, इह सारे सवाल होणे लाज़मी है। मुजफ्फरनगर तो बाद करनाल की कॉल पहला ही दी जा चुकी सी। करनाल विच बंदोबस्त इस तरीके सख्त कर दिते गए हैं, तो किसान उत्थे किवें पहुंचेगा, यह सवाल भी अपने आप खड़े हो रहे हैं। पर इस महापंचायत के नाल मिशन केड़ा सवाल होना चाहिए, असं यही सवाल पूछना महापंचायत के जरिए, केड़ा मिशन। बीजेपी के एक मैंबर पार्लीमेंट ने इतों तक कह दिता कि किसान साढ़े अपने है, साडा अपना खून है। उस तो अलावा बाकी होर की बयानबाजी हो रही, सियासी तरह की कह रही हैं, तो किसान आगू गुरनाम सिंह चढ़ूनी करनाल बारे की कह रहे हैं, वो पहले सुन लिए। मतलब इकट्ठे होकर जथों में आए और जहाँ भी आप नाका तोड़ सकते हो वो नाके तोड़ने हैं, लेकिन ध्यान रखना है के आंदोलन में किसी तरह का उपद्रव ना हो। अगर पुलिस लठ मारती है तो हमने जवाबी लठ नहीं मारना, हमने बट्टा नहीं मारना, हमने अग्नि नहीं करनी, पुलिस वाले से झगड़ा नहीं करना। पुलिस जो करती है करे, अगर आपने कोई उपद्रव किया तो आप बदनाम हो जाएंगे, अगर पुलिस ने लाठियां मारी तो सरकार बदनाम हो जाएगी। इस बात का ध्यान रखना है, अगर आपने हाथ उठा लिया तो ये आंदोलन टूट जाएगा। इस आंदोलन को हमने हर कीमत पर हर कुर्बानी दे के बचाना है। इस गल का उही तो स्यापियां दी जड़ ने अकाली दल वाले इस इन्हां कानूनों वास्ते, तो उही जाके हुण रैलियां करनगे, उही बंदे मोटरसाइकिल ते तुसीं लई फिरोगे 100 दिन वास्ते, तां जां फिर तुहाडी रैली करके जां तुहाडी रोड शो करके किसानां ते फिर पानी दीआं बिशारां होणगीआं, डांगां पैणगीआं, परचे दर्ज होणगे, फिर इहदा मतलब तुसीं ने किसे ना किते तुसीं किसान मोर्चे नूं डैमेज कर रहे हो, नुकसान पहुंचा रहे हो। और मेरी अज अपील है सारी पोलिटिकल पार्टीज़ नूं कि हुण पॉलिटिक्स तो उत्ते उठ के एक दूजे ते जाके किसान झंडिया थले विरोध करन दी थां जिस तरीके की एकजुटता पंजाब दे दुनिया भर के किसानों ने विखाई है, ऑल पोलिटिकल पार्टीज़ नीड टू कम टूगैदर। और उही सबूत जो मुजफ्फरनगर च किसानों ने दिता, वह जा सबूत कट्ठे होके एक झंडे थले कट्ठे होके किसानी मुद्दे ते कट्ठे होके जय जवान जय किसान दे उस नारे थले कट्ठे होके अज देश दे अन्नदाता दी लड़ाई लड़न दा समा आया। और मैं आस करदा, उम्मीद करदा दैट सारी पंजाब दी पोलिटिकल पार्टीज ए पंजाब दा माहौल खराब करन दी जगह। बड़ा सवाल इस डिबेट के असं ये पूछ रहे हैं, देश किसान महापंचायत की मुहिम नाल केड़ा मिशन फतेह होगा। पैनल साडे नाल मौजूद है तारफ करोना, तो उस तो बाद डिबेट असं शुरू करांगे। अरजीव गुदारा स्वराज इंडिया हरियाणा के इंचार्ज है, तो जय किसान अंदोलन सीधा सीधा जुड़े हुए जोगिंदर यादव हरियाणा के बड़े नेड़ले साथी ने। देवानंद तरोड़ा भारतीय जनता पार्टी स्पोक्सपर्सन है, अर्शप्रीत सिंह खड़ियाल कांग्रेस के स्पोक्सपर्सन है, अर्शजीत सिंह कलेर श्रोमणी अकाली दल स्पोक्सपर्सन है, तो अहबाब सिंह गरेवाल आम आदमी पार्टी स्पोक्सपर्सन है। सारे मेहमानों का बहुत स्वागत करते हैं जी। दीवान अमतरोड़ा जी, मुजफ्फरनगर तो की मैसेज तुम्हें मिलया? बस है कि एक प्योरली राजनीतिक आंदोलन है। तुसी ठीक है किसान महापंचायत कह रहे हो, लेकिन ये एक राजनीतिक आंदोलन बन चुका। तुसी राकेश टकैत ने जिहड़ियां स्टेटमेंट्स दित्तियां इस रैली दे राही, वो ऐसा ही लगता है कि अभी वो चुनाव लड़न जा रहे हैं। और वेलकम है, लोकतांत्रिक लोकतंत्र दे विच किसे नूं भी पोलिटिकल पार्टी बनाउण दा अधिकार है, किसे नूं भी चुनाव लड़न दा अधिकार है, किसे भी मुद्दे दे उत्ते कोई भी व्यक्ति जिहड़ा चुनाव लड़ सकता। दीवान तरोड़ा जी, तुसीं कह रहे हो भी ये पोलिटिकल अंदोलन है, किसान सियासत दे विच उतरन दी तैयारी कर रहे हैं। दीवान तरोड़ा जी, तुहाडे मैंबर पार्लीमेंट वरुण गांधी वो कहिंदे साडा अपना खून है, किसान है, सानू इहदे नाल सन्मानित ढंग नाल गल करनी चाहीदी है, वो गलत जज, वो गलत जज, वो गलत जज कर रहे हैं। दीवान अरोड़ा जी, इहने ऐसा है जी, अपने खून नूं भी तां आजादी है ना चुनाव लड़न दी, की दिक्कत है? नहीं दीवान जी, दीवान जी सवाल इस, दीवान जी
दवान जी सवाल इस करके पूछ रहा सीगा, दवान जी सवाल इस करके पूछ रहा सीगा, राहुल गांधी दी फोटोस ते तुसी बहुत जल्दी कमेंट करते हो, ये भी गांधी है वरुण गांधी, इन्हां दे मुद्दे तुसी बोलते तक नहीं पाए। देखो ऐसा है कि उन्होंने तुसी रैली किसान महापंचायत जिन्हों किया जा रहा है उन्हीं फोटो भी देख लियो, उन्होंने फोटो चेक कर लो कि उन्हें समाजवादी पार्टी के लोग है, राष्ट्रीय लोक दल के लोग है, फिर मुजफ्फरनगर उत्थे भी किसान ने, सर किसान गया कित्थे दवान तरोड़ा जी, सारा बीजेपी चला गया, किसान खेतां दे विच काम कर रहा है, ये लोग पॉलिटिक्स कर रहे हैं। अच्छा चलो, किसान तां खेतां च काम कर रहे हैं, ठीक है। ते वरुण गांधी ते ट्वीट ते तुसी कोई कमेंट नहीं करदे पे? इने हर व्यक्ति नु अधिकार है। अच्छा, अपनी गल रखन दा। चलो राजीव गदारा, राजीव गदारा मुजफ्फरनगर तो की मैसेज गया, यही सेम सवाल तुहानू कर रहा मैं, क्योंकि तुसी किसानां दे पक्ष दी गल करोगे। केपी जी, एक तो ये गल कहना कि किसान राजनीति कर रहे, किसान राजनीति करदे जो देश की सरकार गलत नीतियां बनांदियां ने उन्होंने बदलने वास्ते संघर्ष करना एक चंगी राजनीति है, पर किसान वोट की राजनीति नहीं कर रहा। किसान ने कल जी महापंचायत की तो सब तो बेहतरीन जरा उदाहरण मैं लगता है 2013 जो माहौल मुजफ्फरनगर एरिए बनाया गया सी, देश दे विच उस एरिए खास तौर पर जनता नूं धर्म के आधार से वंडन की कोशिश हुई सी, उस जी जी फसल बोई सी कुछ पार्टिया ने कुछ लोगों ने उन्हों कल तबाह कर दिता गया। किसान महापंचायत ने हिंदू मुस्लिम सिख ईसाई सारे भाई भाई ते नाल भैणा भी आ सारे ने मिलकर संदेश दिता है कि हुण असीं ये धर्म की दीवारां च नहीं वंडांगे, असीं किसान हैगे मजदूर हैगे, किसान मजदूर इस देश दे आम बंदे दी गल कीती जाएगी। अरजीव गदारा, इस देश दी राजनीति अरजीव गदारा, अरजीव गदारा, ये तुसीं किन्नू सुनेहा दे रहे सीगे, तुसीं तोड़ोगे असीं जोड़ांगे, ये किन्नू सुनेहा दे रहे तुसीं? सर सुनेहा इस देश दी जनता नूं है कि आपां जोड़ना है, सुनेहा ये भी है कि इस देश दे विच सत्ता दे विच बैठी पार्टी समाज नूं आपस दे तोड़न दी गल करदी है, लगातार वंडन दी कोशिश करदी है, धर्म दे आधार ते जाति दे आधार ते कदे उहनां नूं कुछ कहा जांदा है कदे कुछ कहा जांदा है, ते जिहड़ा किसान अंदोलन किसान मजदूरां दा जिहड़ा अंदोलन चल रहा है उह देश नूं जोड़न दा अंदोलन है, जोड़ के इस देश दी नीतियां नूं जनपक्खी बनाया जावे इस तरह दा अंदोलन है, उसे करके कल किसान मजदूर महापंचायत हुई, इस करके उह महापंचायत इस सेंस दे विच राजनीतिक है, इस सेंस दे विच भी कि इस देश दी सत्ता दे विच जिहड़ी पार्टी बैठी है समाज नूं तोड़न दी गल करदी है, किसानां दी ते मजदूरां दी ते आम बंदियां दी हित दी गल नहीं करदी, नीतियां नहीं बणांदी, उह सरकार नूं हटाणा भी इस देश दे लोकतंत्र वास्ते जरूरी है, इह सुनेहा है। गुजारा साहब, बीजेपी तां इत्थे बह के कह रही है उत्थे तां राष्ट्रीय लोक दल दे लोक सीगे, सपा दे लोक सीगे, सारे सियासी लोक सी, किसान नहीं हैगे, किसान खेतां विच सीगे। सर मेरी समझ इह है कि हर पार्टी दे विच काम करन वाले किसान ही ने, मजदूर भी ने, हर वर्ग तो लोग पार्टियां दे विच भी जांदे ने, पर इहदे नाल उहदा किसान हुंदा जिहड़ी पहचान उह खतम नहीं हो जांदी। हो सकदा है भारतीय जनता पार्टी मंदी होवे कि जिहड़ा मजदूर किसान कामगार कोई भी पार्टी दे शामिल हो जांदा उहनां दी, उस तों बाद उह किसान नहीं रह जांदा, उह मजदूर नहीं रह जांदा, उहनूं सिर्फ आपदी धार्मिक पहचान ही बनाउणी पैंदी है, राजनीतिक पहचान, परंतु इस देश दा सुभाव इह है कि असीं सारे जिहड़े किसी पार्टियां नाल भी संबंध रखदे हां उह भी कोई किसान परिवार तों है, कोई मजदूर परिवार तों है, कोई अडर परिवारों तो आते हैं, उन्होंने आपका जीवन अडर दायरे तो जुड़िया हुआ है, इस करके वो तो पासे नहीं हो सकता, ठीक है। मैं इस करके उन पार्टियां के लोग भी वो आए जो किसान से जो किसानों के खिलाफ से नहीं आए, किसी भी पार्टी के नहीं आए होने, इस करके किसानों के हित की गल करने वाले बहुत सारी पार्टियां बैठे ने, भारतीय जनता पार्टी के भी एक बड़ा तबका बैठे, हो सकता है वो सत्ता के लालच करके बोल ना रहे हो, ठीक है। मैं एक छोटा ब्रेक लूंगा, ब्रेक तो वापस आवे मुजफ्फरनगर तो उस तो बाद अगला मिशन की हैगा, ये मिशन की फतेह हो सकता है, एक ही मिशन मिस्टर मोदी के विरुद्ध है, केंद्र सरकार के विरुद्ध है, जां देश की जनता इकट्ठे करने का एक जरिया है, ये सारे सवालों के विचाले खेती कानून का मुद्दा कितने पिछे तो नहीं रह जाएगा, सवाल भी है वापस आ रहा। देश किसान महापंचायत की मुहिम नाल केड़ा मिशन फतेह होगा? अर्शपी खड़ियाल, अकाली दल ने एक सद्दा दिता है कि सारों एक मंच से इकट्ठे होना चाहिए है, सियासत तो उपर उठ के ये हमला मारन की जरूरत है की है, अश्वी खड़ियाल अकाली दल का सद्दा कबूल है? बिल्कुल जी, मैं समझदा किसानों लिए जो भी वधिया हो सकता है
ਜੋ ਵਧੀਆ ਪੋਲੀਟੀਕਲ ਪਾਰਟੀਆਂ ਕਰ ਸਕਦੀਆਂ ਉਹਨੂੰ ਕਰਨਾ ਚਾਹੀਦਾ, ਉਹ ਚ ਕੋਈ ਦੋਰਾ ਨਹੀਂ ਹੈਗੀ। ਲੇਕਿਨ ਮੈਂ ਅਰੋੜਾ ਸਾਹਿਬ ਦੀ ਗੱਲ ਕਰਾਂ, ਇਹਨਾਂ ਨੇ ਪਹਿਲਾਂ ਵੀ ਬੜੀ ਵਾਰੀ ਕਿਹਾ ਕਿ ਕਿਸਾਨ ਨਕਲੀ ਨੇ, ਹੁਣ ਜਿਹੜੇ ਪ੍ਰੋਟੈਸਟ ਕਰ ਰਹੇ ਆ, ਜਿਹੜੀ ਰੈਲੀਜ਼ ਹੋ ਰਹੀਆਂ, ਇਹਨਾਂ ਦਾ ਜਿਹੜਾ ਵਹਿਮ ਹੈ ਹੁਣ ਦੂਰ ਹੋ ਜਾਣਾ ਚਾਹੀਦਾ, ਕਿਉਂਕਿ 300 ਵੱਖਰੀ ਫਾਰਮ ਯੂਨੀਅਨਸ ਉੱਥੇ ਆਈਆਂ, 15 ਵੱਖਰੀਆਂ ਸਟੇਟਸ ਤੋਂ, ਵੱਖਰੇ ਸੂਬਿਆਂ ਤੋਂ 15। ਇਹ ਬੀਜੇਪੀ ਦੇ ਨਜ਼ਰੀਏ ਨਾਲ, ਮਨਸ਼ਾ ਨਾਲ ਦੇਖਦੇ ਆ ਹਰੇਕ ਵੱਲ, ਤਾਂ ਇਹਨਾਂ ਨੂੰ ਲੱਗਦਾ ਵੀ ਉਹਨਾਂ ਦੀ ਜਿਹੜੀ ਰੈਲੀਆਂ ਹੁੰਦੀਆਂ, ਜਿਹੜੇ ਮਹਾਂਪੰਚਾਇਤ ਹੁੰਦੇ ਆ, ਦੂਜੀ ਪਾਰਟੀਆਂ ਦੇ ਵਰਕਰ ਆਉਂਦੇ ਆ, ਇਹਨਾਂ ਨੂੰ ਹੁਣ ਜਦੋਂ ਵੋਟ ਕੀ ਚੋਟ ਲੱਗਣ ਲੱਗੀ ਹੈ, ਤਾਂ ਇਹਨਾਂ ਦੇ ਐਮ ਪੀਜ਼ ਵੀ ਹੁਣ ਰੌਲਾ ਪਾਉਣ ਲੱਗ ਗਏ ਵੀ ਤੁਸੀਂ ਉਹਨਾਂ ਦਾ ਦਰਦ ਸਮਝੋ, ਉਹਨਾਂ ਦੀ ਗੱਲ ਸੁਣੋ, ਜਿਹੜੇ ਵਰੁਣ ਗਾਂਧੀ ਜੀ ਹੈ। ਤਾਂ ਜਿਹੜੀ ਫਿੱਕ ਪੈਣੀ ਹੈ ਬੀਜੇਪੀ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ, ਤੇ ਮੈਂ ਤੁਹਾਡੀ ਡਿਬੇਟ ਤੇ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ ਵੀ ਜੇ ਵਾਕਈ ਕੁਛ ਕਰਨਾ ਹੈ ਜਿਹਦੇ ਨਾਲ ਬੀਜੇਪੀ ਆਰਟਵਿਸਟ ਹੋਊ ਤੇ ਅਸਰ ਹੋਊ ਉਹਨਾਂ ਤੇ, ਯੂਪੀ ਦੇ ਵਿੱਚ ਉਹਨਾਂ ਖਿਲਾਫ਼ ਕੈਂਪੇਨ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿਤੇ ਜਾ ਕੇ ਉਹ ਮੰਨਣਗੇ ਤੇ ਉਹ ਕ੍ਰਿਸ਼ੀ ਕਾਨੂੰਨਾਂ ਨੂੰ ਵਾਪਸ ਲੈਣਗੇ। ਰਾਹੁਲ ਗਾਂਧੀ ਜੀ ਨੇ ਇੱਕ ਕਲੀਅਰ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਹੈ, ਜਿਹੜਾ ਜਿਹੜੀ ਅੰਜਾ ਗਵਰਨਮੈਂਟ ਹੈ, ਜਿਹੜੀ ਤਾਨਾਸ਼ਾਹ ਸਰਕਾਰ ਹੈ, ਉਹਨੂੰ ਹੁਣੇ ਕ੍ਰਿਸ਼ੀ ਕਾਨੂੰਨ ਵਾਪਸ ਲੈਣੇ ਪੈਣਗੇ। ਤੇ ਅਰੋੜਾ ਸਾਹਿਬ ਅੱਖਾਂ ਖੋਲ ਲਓ, ਇਹ ਜਿਹੜੀ ਕਿਸਾਨਾਂ ਨੇ ਰੈਲੀ ਕੀਤੀ ਹੈ ਇਹ ਟਿਪ ਆਫ ਦੀ ਆਈਸਬਰਗ ਹੈ। ਤੁਸੀਂ ਬੀਜੇਪੀ ਤੇ ਸਿੱਧਾ ਚਲੇ ਗਏ ਵੀ ਇਹਨਾਂ ਨੂੰ ਪਤਾ ਨਾ ਕਿਸਾਨ ਕਿਹੜੇ ਆ, ਮੋਗੇ 'ਚ ਤੁਹਾਨੂੰ ਨਹੀਂ ਪਤਾ ਲੱਗਿਆ ਕਿਸਾਨ ਕਿਹੜੇ ਆ? ਨੰਬਰ 1, ਹੁਣ ਇਹਨੂੰ ਪਲੀਜ਼ ਕਾਈਂਡਲੀ ਧਿਆਨ ਨਾਲ ਸੁਣਿਓ, ਬੋਲੋ ਬੋਲੋ। ਰੈਲੀ ਕਿਹਦੀ? ਅਕਾਲੀ ਦਲ ਦੀ। ਵਰਕਰ ਕਿਹਦੇ? ਅਕਾਲੀ ਦਲ ਦੇ। ਉਹਨੂੰ ਚੰਗੀ ਤਰ੍ਹਾਂ ਉਹ ਕੈਰੀ ਆਊਟ ਹੋ ਸਕੇ ਰੈਲੀ, ਉਹ ਕਿਹਦੀ ਮਨਸ਼ਾ ਹੋਊਗੀ? ਅਕਾਲੀਆਂ ਦੀ, ਕਾਂਗਰਸ ਦਾ? ਨਾ ਲੱਲਾ ਨਾ ਭੱਬਾ, ਤੁਸੀਂ ਸਾਡੇ ਤੇ ਇਲਜ਼ਾਮ ਲਾ ਰਹੇ ਹੋ। ਮੈਂ ਪਹਿਲਾਂ ਵੀ ਤੁਹਾਡੀ ਡਿਬੇਟ ਸਰ, ਲਾ ਐਂਡ ਆਰਡਰ ਤੁਹਾਡੇ ਕੋਲੇ ਆ, ਐਸਪੀ ਖੜਿਆ, ਲਾ ਐਂਡ ਆਰਡਰ ਤੁਹਾਡੇ ਕੋਲੇ ਆ, ਤੁਸੀਂ ਕਿਸਾਨਾਂ ਸਿਰ ਪਾੜੀ ਜਾਂਦੇ ਉੱਥੇ ਤੱਕ। ਦੇਖੋ, ਤਹਿ ਤੱਕ ਜਾਵਾਂਗੇ, ਜੜ ਤੱਕ ਜਾਵਾਂਗੇ, ਜਲਦੀ ਤੋਂ ਜਲਦੀ ਐਕਸ਼ਨ ਹੋਊਗਾ ਜਿਹੜੇ ਪਰਪੈਟਰੇਟਰਸ ਆ ਉਹਨਾਂ ਖਿਲਾਫ, ਤੇ ਤੁਸੀਂ ਦੇਖੋਗੇ ਆਉਣ ਵਾਲਾ ਟਾਈਮ ਇਹਦਾ ਗਵਾਹ ਹੋਊਗਾ। ਅਰਸ਼ ਜੀ, ਕਲੀਅਰ ਕਿ ਪੰਜਾਬ ਵਿੱਚ ਵੀ ਮਹਾਂਪੰਚਾਇਤ ਹੋਣ ਦੀ ਜ਼ਰੂਰਤ ਹੈ, ਅਕਾਲੀ ਦਲ ਕੀ ਸੋਚਦਾ? ਕੇਪੀ ਜੀ, ਤੁਸੀਂ ਅੱਜ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਦਾ ਬਿਆਨ ਸੁਣਿਆ ਹੋਣਾ, ਉਹਨਾਂ ਨੇ ਕਿਹਾ ਹੋਣਾ ਕਿ ਪੰਜਾਬ ਤਾਂ ਪਹਿਲਾਂ ਹੀ ਪੱਬਾ ਭਾਰ ਹੈ, ਪੰਜਾਬ ਤਾਂ ਜਾਗਿਆ ਹੋਇਆ ਹੈ, ਉਹ ਸਾਰੇ ਭਾਰਤ ਦਾ ਦੌਰਾ ਕਰਨਾ ਚਾਹੁੰਦੇ ਤਾਂ ਕਿ ਸਾਰੇ ਭਾਰਤ ਦੇ ਵਿੱਚ ਅਲਖ ਜਿਹੜੀ ਜਾਗੀ ਹੋਈ ਹੈ ਉਹਨੂੰ ਹੋਰ ਵੱਡੇ ਲੈਵਲ ਤੇ, ਔਰ ਇਹ ਗੱਲ ਤਾਂ ਪੰਜਾਬ ਤਾਂ ਵੈਸੇ ਅੰਦੋਲਨ ਦੇ ਨਾਲ ਹੈ। ਸੋ ਪੰਜਾਬ ਦੇ ਵਿੱਚ ਲਗਾਤਾਰ ਮੀਟਿੰਗਾਂ ਕਿਸਾਨਾਂ ਦੀਆਂ ਹੋ ਰਹੀਆਂ, ਰੈਲੀਆਂ ਹੋ ਰਹੀਆਂ ਨੇ, ਔਰ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੁਛ ਕਹਿਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਸੈਂਟੀਮੈਂਟ ਹੈ ਜਿਹੜਾ ਇਸ ਅੰਦੋਲਨ ਦੀ ਰਿਸਪੈਕਟ ਕਰਦਾ, ਇਸ ਅੰਦੋਲਨ ਨਾਲ ਜੁੜਿਆ ਹੋਇਆ। ਸੋ ਪੰਜਾਬ ਦੀ ਅਲਖ ਆਲਰੇਡੀ ਜਾਗੀ ਹੋਈ ਹੈ ਇਸ ਅੰਦੋਲਨ, ਪੰਜਾਬ ਜਾਗਿਆ ਹੋਇਆ, ਇਸ ਲਈ ਤੁਹਾਡਾ ਵਿਰੋਧ ਹੋ ਰਿਹਾ, ਤੁਸੀਂ ਲੇਟ ਜਾਗੇ ਹੋ? ਨਹੀਂ, ਸਾਡਾ ਵਿਰੋਧ ਤੁਸੀਂ ਦੇਖੋਗੇ ਕੇਪੀ ਜੀ ਕਿ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ। ਔਰ ਫਿਰ ਮੈਂ ਦੁਬਾਰਾ ਕੋਟ ਕਰਨਾ ਚਾਹੂੰਗਾ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਨੂੰ, ਜਿਨ੍ਹਾਂ ਨੇ ਮੋਗਾ ਰੈਲੀ ਬਾਰੇ ਵੀ ਕਿਹਾ ਕਿ ਉਹ ਜਿਹੜਾ ਵੀ ਉੱਥੇ ਮੰਦਭਾਗੀ ਗੱਲ ਹੋਈ ਉਹ ਕਾਂਗਰਸ ਨੇ ਕੀਤੀ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਕੀਤੀ, ਮੈਂ ਨਹੀਂ ਕਹਿੰਦਾ। ਇਹ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਜਿਹੜੇ ਇਹ ਜਥੇਬੰਦੀਆਂ 'ਚ ਸਭ ਤੋਂ ਵੱਡੀ ਜਥੇਬੰਦੀ ਉਗਰਾਹਾਂ ਦੇ ਮੁਖੀ, ਉਹਨਾਂ ਨੇ ਇਹ ਗੱਲ ਕਹੀ ਹੈ। ਨਹੀਂ, ਤੁਸੀਂ ਉਰੇ ਜਿਹੜਾ ਨਹੀਂ, ਇੱਕ ਮਿੰਟ ਕਲੀਅਰ ਸਾਹਿਬ ਕਿਸਾਨਾਂ ਨਾਲ ਕੋਈ ਲੈਣਾ ਦੇਣਾ? ਕਲੀਅਰ ਸਾਹਿਬ, ਆਪਾਂ ਵੰਡ ਕੇ ਕਿਉਂ ਦੇਖਦੇ ਪਏ ਆ? ਤੁਸੀਂ ਉਗਰਾਹਾਂ ਸਾਹਿਬ ਦੀ ਸਪੋਰਟ ਕਰਦੇ ਪਏ, ਉਗਰਾਹਾਂ ਸਾਹਿਬ ਨੇ ਐਡਾ ਵੱਡਾ ਬਿਆਨ ਦਿੱਤਾ, ਜੋ ਰਾਜੇਵਾਲ ਸਾਹਿਬ ਕਹਿ ਰਹੇ ਉਹ ਗਲਤ ਕਹਿ ਰਹੇ ਆ? ਮੈਂ ਰਾਜੇਵਾਲ ਸਾਹਿਬ ਦੇ ਬਾਰੇ ਬਿਲਕੁਲ ਵੀ ਕਮੈਂਟ ਨਹੀਂ ਕਰਨਾ ਚਾਹੁੰਦਾ ਜੀ, ਪਰ ਇੱਕ ਗੱਲ ਮੈਂ ਜ਼ਰੂਰ ਕਹੂੰ ਤੁਹਾਡੇ ਚੈਨਲ ਦੇ ਉੱਤੇ ਕਿ ਇੱਕ ਪੋਲੀਟੀਕਲ ਪਾਰਟੀ ਦੀ ਵੈਬਸਾਈਟ ਤੇ ਮੋਰਫ ਵੀਡੀਓ ਦੇ ਉੱਤੇ ਕਮੈਂਟ ਕਰਨਾ ਇਹ ਵੀ ਬਿਲਕੁਲ ਠੀਕ ਨਹੀਂ। ਉਹ ਵੀਡੀਓ ਦਾ ਸਾਰਾ ਕੰਟੈਂਟ ਦੇਖਣਾ ਚਾਹੀਦਾ ਸੀ, ਔਰ ਉਹ ਸਾਰੀਆਂ ਜਥੇਬੰਦੀਆਂ ਨੂੰ ਅਸੀਂ ਭੇਜ ਚੁੱਕੇ ਹਾਂ, ਔਰ 8 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਟੇਟਮੈਂਟ ਉਹਦੇ ਤੇ ਆਊਗੀ ਤਾਂ ਸਭ ਕੁਝ ਕਲੀਅਰ ਹੋ ਜਾਊਗਾ। ਚਲੋ, ਅਹਿਬਾਬ ਗਰੇਵਾਲ, ਕਰਨਾਲ ਦੇ ਵਿੱਚ ਮਹਾਂਪੰਚਾਇਤ ਦੀ ਤਿਆਰੀ ਹੈ, ਆਮ ਆਦਮੀ ਪਾਰਟੀ ਕੀ ਕਰ ਰਹੀ ਹੈ? ਅਸੀਂ ਪਹਿਲਾਂ ਵੀ ਅੱਗੇ ਵੀ ਤੇ ਕਿਸਾਨਾਂ ਦੇ ਨਾਲ ਖੜੇ ਰਵਾਂਗੇ, ਪਹਿਲੀ ਗੱਲ। ਦੂਜੀ ਗੱਲ, ਦੀਵਾਨ ਸਾਹਿਬ ਕਹਿੰਦੇ ਪੋਲਿਟਿਕਸ ਹੋ ਰਹੀ ਹੈ, ਕਦੇ ਇਹ ਕਹਿੰਦੇ ਸੀ ਖਾਲਿਸਤਾਨੀ ਕਰ ਰਹੇ ਨੇ, ਕਦੇ ਨਕਸਲ ਕਰ ਰਹੇ ਨੇ, ਇਸ ਮੁੱਦੇ ਦਾ ਹੱਲ ਤਾਂ ਨਹੀਂ ਹੋ ਰਿਹਾ, ਕਿਉਂਕਿ ਬੀਜੇਪੀ ਹਰ ਤਰੀਕੇ ਦਾ ਪੈਂਤਰਾ ਅਪਣਾ ਰਹੀ ਹੈ ਕਿਸਾਨਾਂ ਨੂੰ ਬਦਨਾਮ ਕਰਨ ਲਈ, ਗੱਲ ਮੁੱਦੇ ਨੂੰ ਸਾਈਟਰਾ ਕਰਨ ਲਈ। ਹੁਣ ਉੱਥੇ ਯੂਪੀ 'ਚ ਗੱਲ ਫੈਲਾਉਣੀ ਸ਼ੁਰੂ ਕਰ ਦਿੱਤੀ, ਤਾਂ ਜੱਟਾਂ ਦਾ ਕੀ ਕਹਿੰਦੇ ਪ੍ਰੋਟੈਸਟ ਹੈ ਜੀ, ਹੋਰ ਕਿਸੇ ਦਾ ਹੈ ਨਹੀਂ। ਕੱਲ੍ਹ ਮੁਜ਼ੱਫਰਨਗਰ ਨੇ ਪ੍ਰੂਵ ਕਰਤਾ ਕਿ ਸਾਰੇ ਦੇਸ਼ ਦਾ ਕਿਸਾਨ ਇਹਦੇ ਪਿੱਛੇ ਯੂਨਾਈਟਿਡ ਹੈ। ਮੈਂ ਮੰਨਦਾ ਕਿ ਸਾਰੀਆਂ ਪਾਰਟੀਆਂ ਨੂੰ ਫਿਲਹਾਲ ਪੋਲਿਟਿਕਸ ਤੋਂ ਰਿਫਰੇਨ ਕਰਨਾ ਚਾਹੀਦਾ, ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ। ਅਕਾਲੀ ਦਲ ਕਾਲ ਦੇ ਰਿਹਾ ਤੇ ਪੋਲਿਟਿਕਸ ਬਹੁਤ ਚੰਗੀ ਗੱਲ ਹੈ, ਬਟ ਇਸ ਮੁੱਦੇ ਨੂੰ ਜਿੰਨਾ ਚਿਰ ਬੀਜੇਪੀ ਆਪਣੇ ਨੈਰੋ ਪ੍ਰਿਜ਼ਮ ਤੋਂ ਦੇਖਦੀ ਰਹੇਗੀ ਕਿ ਅਸੀਂ ਸਿਰਫ ਤੇ ਸਿਰਫ ਇਹਨਾਂ ਨੂੰ ਢਾਉਣਾ ਹੈ, ਤਾਂ ਕੀ ਮੁੱਦਾ? ਤੁਹਾਡੇ ਕੋਲ ਵਾਪਸ ਆ ਜਾਊਂਗਾ ਤੁਹਾਡੇ।
ਤੁਹਾਡੀ ਆਵਾਜ਼ ਨਹੀਂ ਪ੍ਰੋਪਰ ਮਿਲ ਪਾ ਰਹੀ ਮੈਨੂੰ। ਮੈਂ ਸਵਾਲ ਇਹ ਕਰ ਰਿਹਾ ਸੀਗਾ, ਅਕਾਲੀ ਦਲ ਕਾਲ ਦੇ ਰਿਹਾ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਜ਼ਰੂਰਤ ਹੈਗੀ ਆ, ਆਮ ਆਦਮੀ ਪਾਰਟੀ ਦਾ ਕੀ ਉਹਨਾਂ ਤੇ ਕਮੈਂਟ ਹੈ? ਸਰ ਅਸੀਂ ਕਿਸਾਨਾਂ ਲਈ ਕੁਛ ਵੀ ਕਰਨ ਨੂੰ ਤਿਆਰ ਹੈ, ਕਿਸੇ ਨਾਲ ਵੀ ਖੜਨ ਨੂੰ ਤਿਆਰ ਹੈ, ਬਟ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਪਲੀਜ਼ ਫਿਲਹਾਲ ਆਪਣੀ ਰਾਜਨੀਤਿਕ ਗਤੀਵਿਧੀਆਂ ਜਿਹੜੀਆਂ ਹੈ ਉਹ ਰੋਕ ਦਿਓ, ਇਹਦੇ ਨਾਲ ਕਿਸਾਨੀ ਮੁੱਦਾ ਡਾਇਲਿਊਟ ਹੁੰਦਾ ਕਿਤੇ ਨਾ ਕਿਤੇ। हाँ बोलो मिस्टर क्लियर बोलो। नहीं मैं ये बिल्कुल ना जी, जिदा केपी जी मैं स्टार्टिंग च कहा कि जिहड़े पोलिटिकल पार्टियां दे आपदे इंटरस्ट ने ना इन्हां नूं पिछे रखणा है। आ रहे हैं बाप जी, बाप जी आ रहे हैं। लोक अंदोलन दे नाल जज्बातां दे नाल जुड़े हुए ने, लोगों का दिल दिमाग अंदोलन दे नाल जुड़िया, सो पोलिटिकल पार्टियां दी एक्टिविटी नाल ਇਹ ਅੰਦੋਲਨ ਨੂੰ ਫਰਕ ਨਹੀਂ ਪੈਂਦਾ। ਸਮਾਂ ਦੀ ਐਸੇ ਬਿਆਨ ਦੇ ਕੇ ਇਹ ਅੰਦੋਲਨ ਦੀ ਭਾਵਨਾ ਨੂੰ ਵੀ ਛੋਟਾ ਕਰਨ ਦੀ ਕੋਸ਼ਿਸ਼ ਕਰ। ਕਲੀਅਰ ਸਾਹਿਬ ਮੈਂ ਇੱਕ ਤੁਹਾਨੂੰ ਸਲਾਹ ਦੇ ਸਕਦਾ, ਵੈਸੇ ਤਾਂ ਕਰਨੀ ਤਾਂ ਤੁਹਾਡੀ ਪਾਰਟੀ ਨੇ ਆਪਦੀ ਹੈ, ਤੁਸੀਂ ਹਮੇਸ਼ਾ ਕਹਿੰਦੇ ਅਸੀਂ ਕਿਸਾਨ ਹਿਤੈਸ਼ੀ ਹੈ, ਤੁਸੀਂ ਹਮੇਸ਼ਾ ਕਹਿੰਦੇ ਕਿਸਾਨਾਂ ਤੇ ਪਰਚੇ ਨਹੀਂ ਦਰਜ ਹੋਣੇ ਚਾਹੀਦੇ ਗੇ। ਮੋਗੇ ਜਿਹੜੇ ਕਿਸਾਨਾਂ ਤੇ ਪਰਚੇ ਦਰਜ ਹੋਏ ਆ ਉੱਥੇ ਧਰਨਾ ਲਾ ਕੇ ਬਹਿ ਜਾਓ, ਕਿਸਾਨ ਤੁਹਾਡੇ ਨਾਲ ਆ ਕੇ ਬਹਿ ਜੂਗਾ। ਕਲੀਅਰ ਸਾਹਿਬ ਕਿਸਾਨਾਂ ਦੇ ਪਰਚੇ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ ਅਕਾਲੀ ਦਲ ਕਰ ਸਕਦਾ ਹੈ? ਕੇਪੀ ਜੀ ਬਹੁਤ ਬਹੁਤ ਵਧੀਆ ਗੱਲ ਕਹੀ ਹੈ, ਔਰ ਆਹੀ ਗੱਲ ਅਸੀਂ ਰਾਜੇਵਾਲ ਸਾਹਿਬ ਨੂੰ ਵੀ ਕਹਿੰਦੇ ਆ ਕਿ ਜਿੱਥੇ ਚੋਟ ਕਰਨੀ ਹੈ ਉੱਥੇ ਜ਼ਰਾ ਇੱਕ ਸਖਤ ਬਿਆਨ ਜਾਰੀ ਕਰਨ। ਇਹ ਕਾਂਗਰਸ ਦੀ ਸ਼ਹਿ ਦੇ ਉੱਤੇ ਪਰਚੇ ਬਿਲਕੁਲ ਰੱਦ ਹੋਣੇ ਚਾਹੀਦੇ ਨੇ, ਔਰ ਅਕਾਲੀ ਦਲ ਕਿਸਾਨਾਂ ਦੇ ਉੱਤੇ ਹੋਏ ਪਰਚਿਆਂ ਦਾ ਵਿਰੋਧ ਕਰਦਾ ਔਰ ਅੱਗੇ ਵੀ ਕਰਦਾ ਰਹੇਗਾ। ਤੁਸੀਂ ਤੁਹਾਡੀ ਕੋਈ ਸਟੇਟਮੈਂਟ ਮੈਂ ਨਹੀਂ ਸੁਣੀ ਕਲੀਅਰ ਸਾਹਿਬ ਇਸ ਮੁੱਦੇ ਤੇ? ਨਹੀਂ ਕੇਪੀ ਜੀ, ਸ਼ਾਇਦ ਫਿਰ ਤੁਸੀਂ ਮਿਸ ਆਊਟ ਕਰ ਗਏ। ਸ਼੍ਰੋਮਣੀ ਅਕਾਲੀ ਦਲ ਇਹ ਗੱਲ ਕਹਿੰਦਾ ਕਿ ਜਿਹੜੇ ਕਿਸਾਨਾਂ ਦੇ ਭੇਸ ਦੇ ਵਿੱਚ ਇਹ ਪੋਲੀਟੀਕਲ ਬੰਦੇ ਆਏ ਨੇ ਇਹਨਾਂ ਤੇ ਕਾਰਵਾਈ ਹੋਵੇ, ਔਰ ਕਿਸਾਨਾਂ ਦੇ ਖਿਲਾਫ ਅਗਰ ਸਰਕਾਰ ਕੋਈ ਵੀ ਸਟੈਪ ਚੱਕਦੀ ਹੈ ਤਾਂ ਉਹਨੂੰ ਵਰਜਣਾ ਚਾਹੀਦਾ ਇਸ ਗੱਲ ਕਰਨ। ਇਹ ਬੜੀ ਡਿਪਲੋਮੈਟਿਕ ਸਟੇਟਮੈਂਟ ਹੈ, ਇਹ ਮੈਂ ਸੁਣੀ ਹੋਈ ਹੈ ਕਲੀਅਰ ਸਾਹਿਬ, ਮੈਂ ਤੁਹਾਡੇ ਮੂੰਹ ਸੁਣਨਾ ਚਾਹੁੰਦਾ ਸੀਗਾ। ਦਿਵਾਨ ਤਰੋੜਾ, ਇਹ ਮੋਗੇ 'ਚ ਕੌਣ ਲੋਕ ਸੀਗੇ ਜਿਨ੍ਹਾਂ ਦੇ ਪਰਚੇ ਦਰਜ ਕੀਤੇ ਸਰਕਾਰ ਨੇ? ਤੁਸੀਂ ਮੁਖਾਲਫਤ ਕਰਦੇ ਹੋ, ਤੁਸੀਂ ਪੰਜਾਬ ਦੀ ਪੋਲਿਟਿਕਸ ਵੀ ਕਰਦੇ ਹੋ ਦਿਵਾਨ ਤਰੋੜਾ, ਇੱਥੇ ਤਾਂ ਖੁੱਲ੍ਹ ਕੇ ਬੋਲੋ। ਦੇਖੋ ਆਸਰਾ, ਜਿਹੜੀ ਗੱਲ ਪਿਛਲੇ 9 ਮਹੀਨੇ ਤੋਂ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਕਿਸਾਨਾਂ ਦੇ ਭੇਸ ਦੇ ਵਿੱਚ ਪੋਲੀਟੀਕਲ ਲੋਕ ਹੈ, ਮੈਂ ਕਲੀਅਰ ਸਾਹਿਬ ਨੂੰ ਵਧਾਈ ਦਿੰਦਾ ਕਿ ਉਹ ਸਾਡੀ ਭਾਰਤੀ ਜਨਤਾ ਪਾਰਟੀ ਦੀ ਗੱਲ ਨੂੰ ਐਂਡੋਰਸ ਕਰ ਰਹੇ ਹੈ ਮੋਗੇ ਦੀ ਘਟਨਾ ਤੋਂ ਬਾਅਦ। ਯਾਨੀ ਕਿ ਭਾਜਪਾ ਦੇ ਸ਼੍ਰੋਮਣੀ ਅਕਾਲੀ ਦਲ ਇੱਕੋ ਟਰੈਕ ਤੇ ਆ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਨਹੀਂ, ਅੱਜ ਕਲੀਅਰ ਸਾਹਿਬ ਵੀ ਉਹੀ ਗੱਲ ਕਹਿ ਰਹੇ ਆ। ਅੱਛਾ, ਗੱਲ ਤੇ ਸੱਚਾਈ ਪ੍ਰਗਟ ਕਰ ਰਿਹਾ ਕਿ ਪੋਲੀਟੀਕਲ ਕਿਸਾਨਾਂ ਦੇ ਭੇਸ ਚ ਪੋਲੀਟੀਕਲ ਲੋਕ ਨੇ, ਔਰ ਕਾਂਗਰਸ ਜਿਹੜੀ ਆ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ, ਔਰ ਇਹਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਇਹਨਾਂ ਦੀ ਸਹਾਇਕ ਹੈ ਕਾਂਗਰਸ। ਕਿਸਾਨ ਤਾਂ ਪਹਿਲੀ ਵਾਰੀ ਜੋ ਕਰ ਰਹੇ ਹੈ ਇੱਕ ਸੈਕੂਲਰ ਕੰਮ ਹੋ ਰਿਹਾ, ਬੜੀ ਅੱਛੀ ਗੱਲ ਹੈ। ਮੈਨੂੰ ਲੱਗਦਾ ਇਹਨਾਂ ਨੇ ਸਾਹਿਬ ਨੇ ਦੇਖਿਆ ਨਹੀਂ ਕਿ ਦੀਵਾਲੀ ਕਾਲੀ ਮਨਾਈ ਗਈ ਇਹਨਾਂ ਵੱਲੋਂ, ਕਿਸਾਨਾਂ ਵੱਲੋਂ ਹੋਲੀ ਕਾਲੀ ਮਨਾਈ ਗਈ ਹੈ, ਔਰ ਪਿਛਲੇ ਦਿਨੀ ਰੱਖੜੀ ਵੀ ਕਾਲੀ ਮਨਾਈ ਹੈ, ਤੇ ਈਦ ਉਲ ਫਿਤਰ ਤੇ ਕੀ ਕੀਤਾ ਤੁਸੀਂ? ਇੱਕ ਦੂਜੇ ਦੇ ਮੂੰਹ ਦੇ ਵਿੱਚ ਗ੍ਰਹੀਆਂ ਪਾਈਆਂ। ਦੀਵਾਨ ਜੀ ਅੱਲਾਹੁ ਅਕਬਰ ਦੇ ਨਾਰੇ ਲੱਗ ਰਹੇ ਆ। ਦੀਵਾਨ ਜੀ ਤੁਹਾਡਾ ਉਹ ਹਾਲ ਹੋਣਾ, ਤੁਹਾਡਾ ਤਾਂ ਕਿਤੇ ਕਾਉਂਸਲਰ ਨਹੀਂ ਹੈਗਾ ਜਿਹੜੀ ਇਹ ਗੱਲ ਕਹਿੰਦੇ। ਦੀਵਾਨ ਜੀ ਮੈਨੂੰ ਦੱਸੋ ਸਰ, ਦੀਵਾਲੀ ਕਿੰਦੀ ਹੈ, ਰੱਖੜੀ ਕਿੰਦੀ ਹੈ, ਹੋਲੀ ਕਿੰਦੀ ਹੈ? ਦੀਵਾਲੀ ਹਿੰਦੁਸਤਾਨ ਦੀ ਹੈ, ਪੂਰੇ ਦੁਨੀਆ ਦੀ ਹੈ ਦੀਵਾਲੀ, ਰੱਖੜੀ ਵੀ ਪੂਰੀ ਦੁਨੀਆ ਦੀ ਹੈ, ਭਾਰਤੀ ਜਨਤਾ ਪਾਰਟੀ ਕਹਿੰਦੀ ਹੈ। ਤੁਸੀਂ ਸਰ ਆਪ ਹੀ ਜੋੜ ਕੇ ਆਪ ਹੀ ਪਾਸੇ ਹਟ ਗਏ ਸਰ ਇੱਕ ਮਿੰਟ ਵਿੱਚ ਹੀ। ਨਹੀਂ, ਕੁਛ ਲੋਕ ਸੈਕੂਲਰਿਜ਼ਮ ਦਾ ਪਰਿਭਾਸ਼ਾ ਬਦਲ ਰਹੇ ਹੈ ਸਿਰਫ ਮਾਹੌਲ ਖਰਾਬ ਕਰਨ ਦੇ। ਕਿਸਾਨ ਬਦਲਦੇ ਪਏ ਆ ਸੈਕੂਲਰਿਜ਼ਮ ਦੀ ਭਾਸ਼ਾ? ਇਹਨਾਂ ਲੋਕਾਂ ਨੇ ਉਹੀ ਲੋਕ ਹੈ ਜਿਨ੍ਹਾਂ ਨੇ CAA ਦਾ ਵਿਰੋਧ ਕੀਤਾ। ਜੋਗਿੰਦਰ ਯਾਦਵ ਕੌਣ ਹੈ? ਅੱਛਾ, CAA ਦਾ ਵਿਰੋਧ ਕੀਤਾ ਸਰ, ਕੱਲਾ ਜੋਗਿੰਦਰ ਯਾਦਵ। ਦੀਵਾਨ ਜੀ ਸਿੱਖਾਂ ਨੂੰ ਅਫਗਾਨਿਸਤਾਨ ਤੋਂ। ਦੀਵਾਨ ਜੀ ਤੁਹਾਨੂੰ ਜੋਗਿੰਦਰ ਯਾਦਵ ਦੇਖ ਕੇ ਹੀ ਸਾਰਾ ਅੰਦੋਲਨ ਚੇਤੇ ਆ ਜਾਂਦਾ? ਜੋਗਿੰਦਰ ਯਾਦਵ ਤੁਹਾਨੂੰ ਅਸਲੀ ਨਾਮ ਪਤਾ ਕੀ ਹੈ ਸਰ? ਦੀਵਾਨ ਜੀ ਤੁਸੀਂ ਜੇ ਕੋਈ ਮੁਸਲਿਮ ਨਾਮ ਹੈ ਤਾਂ ਦੱਸ ਦਿਓ, ਕਲੀਅਰ ਕਰ ਦਿਓ। ਮੈਨੂੰ ਤੁਹਾਡਾ ਏਜੰਡਾ ਕਲੀਅਰ ਹੋ ਗਿਆ। ਰਾਜੀਵ ਗੁਦਾਰਾ, ਤੁਸੀਂ ਲੋਕਾਂ ਨੂੰ ਵੰਡਦੇ ਪਏ ਹੋ, ਜੋੜਦੇ ਨਹੀਂ ਪਏ, ਬੀਜੇਪੀ ਕਹਿ ਰਹੀ ਹੈ। ਸਰ ਜੇ ਇਹ ਕਹਿਣਾ ਕਿ ਇੱਕੋ ਹੀ ਸਟੇਜ ਦੇ ਉੱਤੇ ਜਿਹੜਾ ਦੇਸ਼, ਜਿਹੜੇ ਦੇਸ਼ ਦਾ ਸੰਵਿਧਾਨ ਸਾਰੇ ਲੋਕਾਂ ਨੂੰ ਆਪ ਆਪ ਦਾ ਧਰਮ ਮੰਨਣ ਦੀ ਛੂਟ ਦਿੰਦਾ ਹੈ ਤੇ ਨਾਲੇ ਸੈਕੂਲਰਿਜ਼ਮ ਦੀ ਗੱਲ ਕਰਦਾ ਹੈ,
ਉੱਥੇ ਇੱਕੋ ਹੀ ਸਟੇਜ ਦੇ ਇੱਕੋ ਹੀ ਥਾਂ ਤੇ ਬੋਲੇ ਸੋ ਨਿਹਾਲ, ਅੱਲਾਹੁ ਅਕਬਰ ਤੇ ਹਰ ਹਰ ਮਹਾਦੇਵ ਦੇ ਨਾਰੇ ਲੱਗਣ, ਹਰ ਤਰ੍ਹਾਂ ਦੇ ਧਰਮ ਦੇ ਲੋਕ ਸਾਰੇ ਰੰਗਾਂ ਨੂੰ ਇਕੱਠੇ ਕਰਕੇ ਇੱਕ ਨਵੀਂ ਫਿਜ਼ਾ ਗੜ ਦੇਣ, ਉਸ ਤੋਂ ਜਿਹਨਾਂ ਨੂੰ ਤਕਲੀਫ ਹੁੰਦੀ ਹੈ ਉਹਨਾਂ ਦੀ ਇਸ ਗੱਲ ਤੋਂ ਹੀ ਸਮਝਿਆ ਜਾ ਸਕਦਾ ਹੈ ਕਿ ਤੋੜਨਾ ਕੌਣ ਚਾਹੁੰਦਾ ਹੈ ਤੇ ਜੋੜਨਾ ਕੌਣ ਚਾਹੁੰਦਾ ਹੈ। ਅੱਜ ਤੱਕ ਭਾਰਤੀ ਜਨਤਾ ਪਾਰਟੀ ਨੇ ਜਿਹੜਾ 2013 ਦੇ ਵਿੱਚ ਮੁਜ਼ੱਫਰਨਗਰ ਏਰੀਏ ਦੇ ਵਿੱਚ ਜਿਸ ਤਰ੍ਹਾਂ ਜਾਟਾਂ ਤੇ ਮੁਸਲਮਾਨਾਂ ਨੂੰ ਲੜਾਇਆ ਸੀ, ਉਹਨਾਂ ਦੀ ਪਲੇ ਚੁੱਕਣ ਕੋਲ ਥੋੜਾ ਜਿਹਾ ਸੁਣੋ, ਸਬਰ ਰੱਖੋ ਸਰ। ਮੈਂ ਇਸ ਪਾਸੇ ਡਿਬੇਟ ਨੂੰ ਲਿਜਾਣਾ ਨਹੀਂ ਚਾਹੁੰਦਾ ਸੀ ਪਰ ਤੁਸੀਂ ਇਨਵਾਈਟ ਕੀਤਾ, ਆਈ ਐਮ ਥੈਂਕਫੁਲ ਟੂ ਯੂ। ਭਾਰਤੀ ਜਨਤਾ ਪਾਰਟੀ ਨੇ, ਸੰਘ ਨੇ ਜਿਸ ਤਰ੍ਹਾਂ 2013 ਦੇ ਵਿੱਚ ਜਾਟਾਂ ਨੂੰ ਤੇ ਮੁਸਲਮਾਨਾਂ ਨੂੰ ਲੜਾ ਕੇ ਆਪਦੀ ਵੋਟ ਦੀ ਫਸਲ ਜਿਹੜੀ ਬੋਈ ਸੀ, ਕਿਸਾਨਾਂ ਨੇ ਕੱਲ ਦੀ ਮਹਾਂਪੰਚਾਇਤ ਦੇ ਵਿੱਚ ਉਹ ਫਸਲ ਉਖਾੜ ਦਿੱਤੀ ਹੈ। ਨਾ ਸਿਰਫ ਉਹ ਫਸਲ ਉਖਾੜ ਦਿੱਤੀ ਹੈ, ਜਿਨ੍ਹਾਂ ਨੂੰ ਇਸਤੇਮਾਲ ਕੀਤਾ ਸੀ ਉਹਨਾਂ ਨੂੰ ਵੀ ਸਮਝ ਆ ਗਿਆ ਹੈ ਕਿ ਸਾਨੂੰ ਇਸਤੇਮਾਲ ਕੀਤਾ ਗਿਆ ਹੈ। ਹੁਣ ਉਹ ਇੱਕੋ ਹੀ ਮੰਚ ਦੇ ਉੱਤੇ ਸਾਰੇ ਰੰਗਾਂ ਦੇ ਇੱਕ ਨਵਾਂ ਗੁਲਦਸਤਾ ਬਣਾ ਰਹੇ ਨੇ। ਇਹ ਜਿਹੜਾ ਨਵਾਂ ਗੁਲਦਸਤਾ ਬਣ ਰਿਹਾ, ਬੀਜੇਪੀ ਉਸ ਤੋਂ ਘਬਰਾਈ ਹੋਈ ਹੈ ਤੇ ਇਸ ਕਰਕੇ ਬੀਜੇਪੀ ਨੂੰ ਯਾਦ ਭੁੱਲ ਜਾਂਦਾ ਹੈ। ਸਵਾਗਤ ਆ, ਸਵਾਗਤ। ਚਲੋ ਯੁਗਿੰਦਰ ਯਾਦਵ ਸੁਪਨੇ ਭੁੱਲ ਜਾਏ ਪ੍ਰਧਾਨ ਮੰਤਰੀ ਬਣਨ ਦੇ। ਦੀਵਾਨ ਜੀ, ਦੀਵਾਨ ਜੀ, ਦੀਵਾਨ ਜੀ, ਦੀਵਾਨ ਜੀ, ਦੀਵਾਨ ਜੀ, ਸਰ ਕੋਈ ਗੱਲ ਨਹੀਂ, ਸੀਰੀਅਸ ਬਹਿਸ ਕਰੋ ਜਰਾ, ਇਧਰ ਉਧਰ ਦੀ ਗੱਲਾਂ ਤੁਸੀਂ ਕਰਦੇ ਰਹਿੰਦੇ, ਕੋਈ ਗੱਲ ਨਹੀਂ। ਸਾਰੀਆਂ ਧਿਰਾਂ ਦੇ ਜਿਹੜੀ ਆਰਗੂਮੈਂਟ ਆ ਉਹ ਤੁਹਾਡੇ ਸਾਹਮਣੇ ਉਵੇਂ ਹੀ ਰੱਖੇ ਜਾਣ ਜਿਵੇਂ ਉਹ ਦੱਸਦੇ ਪਏ ਆ। ਇਸ ਲਈ ਅਸੀਂ ਸਵਾਲ ਉਹਨਾਂ ਨੂੰ ਘੱਟ ਕਰਾਂਗੇ, ਉਹਨਾਂ ਦੇ ਆਰਗੂਮੈਂਟ ਜ਼ਿਆਦਾ ਸੁਣਾਂਗੇ, ਉਹਨਾਂ ਦੇ ਕਮੈਂਟਸ ਜ਼ਿਆਦਾ ਸੁਣਾਂਗੇ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਮਹਾਂਪੰਚਾਇਤ ਦਾ ਮਿਸ਼ਨ ਕੀ ਹੈ ਅਤੇ ਇਸ ਦੇ ਵਿੱਚ ਮੈਸੇਜ ਕੀ ਹੈ ਅਤੇ ਇਸ ਸਾਰੇ ਕਵਾਇਦ ਦੇ ਵਿਚਾਲੇ ਸਿਆਸਤ ਕੀ ਕਰ ਰਹੀ ਹੈ। ਵਾਪਸ ਆ ਰਿਹਾ ਦੇਸ਼ 'ਚ ਕਿਸਾਨ ਮਹਾਂਪੰਚਾਇਤ ਦੀ ਮੁਹਿੰਮ ਨਾਲ ਕਿਹੜਾ ਮਿਸ਼ਨ ਫਤਿਹ ਹੋਵੇਗਾ। ਅਹਿਬਾਬ ਗਰੇਵਾਲ, ਤੁਹਾਨੂੰ ਵੀ ਇਉਂ ਲੱਗਦਾ ਕਿ ਖੇਤੀ ਕਾਨੂੰਨਾਂ ਦਾ ਮੁੱਦਾ ਪਿੱਛੇ ਰਹਿ ਜੂਗਾ ਅਤੇ ਪ੍ਰਧਾਨ ਮੰਤਰੀ ਬਦਲਣ ਵਾਲੀ ਗੱਲ ਹੈ ਜਿਹੜੀ ਉਹ ਅੱਗੇ ਆ ਜੂਗੀ? ਸਰ ਜਿਹੜੇ ਲੋਕ ਕਹਿ ਰਹੇ ਆ ਨਾ ਕਿ ਰਾਜਨੀਤੀ ਹੋ ਰਹੀ ਹੈ, ਉਹ ਸ਼ਰਮ ਪਤਾ ਲੱਗਦਾ ਕਿ ਹੁਣ ਕਿਹਨਾਂ ਕਿਹਨਾਂ ਦੇ ਸੁਰ ਮਿਲ ਰਹੇ ਨੇ ਕਿ ਰਾਜਨੀਤੀ ਹੋ ਰਹੀ ਹੈ। ਅਸੀਂ ਤਾਂ ਹੀ ਵਾਰ-ਵਾਰ ਕਹਿ ਰਹੇ ਸੀਗੇ ਕਿ ਇਹਨੂੰ ਕਿਸਾਨੀ ਹੀ ਰਹਿਣ ਦਿਓ, ਇਹਨੂੰ ਕਿਸਾਨੀ ਦਾ ਮੁੱਦਾ ਹੀ ਰਹਿਣ ਦਿਓ। ਜਿਹੜੇ ਕਿਸਾਨਾਂ ਨੇ ਕੌਲ ਲਈ ਹੈ, ਜਿਹੜੀ ਭਾਸ਼ਾ ਇਹ ਸਮਝਦੇ ਨੇ, ਸੱਤਾਧਾਰੀ ਲੋਕ ਜਿਹੜੀ ਭਾਸ਼ਾ ਸਮਝਦੇ ਨੇ, ਕਿਸਾਨ ਉਹਨਾਂ ਨੂੰ ਉਹਦੇ ਸਮਝਾਉਣਾ ਚਾਹੁੰਦੇ ਨੇ ਤੇ ਜੇ ਉਹ ਸਮਝਾਉਣਾ ਚਾਹੁੰਦੇ ਉਹਨਾਂ ਦੀ ਮਰਜ਼ੀ ਹੈ। ਪਰ ਜਿਵੇਂ ਵਾਰ-ਵਾਰ ਕਹਿ ਰਹੇ ਕਿ ਰਾਜਨੀਤੀ ਹੋ ਰਹੀ ਹੈ ਜੀ, ਰਾਜਨੀਤੀ ਹੋ ਰਹੀ ਹੈ, ਕਿੱਥੇ ਰਾਜਨੀਤੀ ਹੋ ਰਹੀ ਹੈ? ਤੁਸੀਂ ਜਦੋਂ ਤੁਹਾਡੇ ਸੁਰ ਮਨ ਤੇ ਨਜ਼ਰ ਆਉਂਦੇ, ਜਦੋਂ ਪਤਾ ਲੱਗਦਾ ਕਿ ਤੁਹਾਡੇ ਇੰਟਰਸਟ ਇੱਕ ਨੇ, ਤਾਂ ਲੋਕ ਤੁਹਾਡਾ ਵਿਰੋਧ ਕਰਨਗੇ। ਹਰ ਕਿਸਾਨ ਤਾਂ ਨੀ ਕਿਸੇ ਨਾ ਕਿਸੇ ਕਿਸਾਨੀ ਨਾਲ ਜੁੜਿਆ ਹੋਇਆ, ਪਰ ਹਰ ਬੰਦਾ ਜਿਹੜਾ ਕਿਸਾਨ ਹੈ ਉਹ ਦੇਖ ਰਿਹਾ ਕਿ ਰਾਜਨੀਤੀ ਹੋ ਰਹੀ ਹੈ। ਸੋ ਅਸੀਂ ਤਾਂ ਸਿਰਫ ਇਹ ਦੇਖਦੇ ਹਾਂ ਕੇਪੀ ਜੀ ਕਿ ਜਦੋਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਤਾਂ ਉਹਨਾਂ ਨੂੰ ਪਲੀਜ਼ ਟ੍ਰਿਵਲਾਈਜ਼ ਨਾ ਕਰੋ, ਉਹਨਾਂ ਦੇ ਮੁੱਦੇ ਨੂੰ ਮੋੜਨ ਦੀ ਕੋਸ਼ਿਸ਼ ਕਰਕੇ ਕੁਛ ਹੋਰ ਨਾ ਬਣਾਓ। ਜਿਹੜਾ ਉਹਨਾਂ ਦੇ ਮੁੱਦੇ ਉਹਦੀ ਗੱਲ ਕਰੋ ਤੇ ਗੱਲ ਕਰਕੇ ਨਵੇੜਾ ਪਾਓ ਤਾਂ ਕਿ ਵਿਚਾਰੇ ਆਪਣੇ ਘਰਾਂ ਨੂੰ ਆਉਣ। ਕਿਸੇ ਨੂੰ ਚੰਗਾ ਨਹੀਂ ਲੱਗਦਾ ਕਿ ਇੱਕ ਸਰਕਾਰ ਦੇ ਬਹਿਣਾ ਇੰਨੇ ਇੰਨੇ ਮਹੀਨੇ, ਉਹ ਵਿਚਾਰੇ ਸ਼ਹੀਦੀਆਂ ਦੇ ਰਹੇ ਨੇ ਤੇ ਉਹਨੂੰ ਟ੍ਰਿਵਲਾਈਜ਼ ਨਹੀਂ ਕਰਨਾ ਚਾਹੀਦਾ, ਉਸ ਮਾਮਲੇ ਨੂੰ ਛੁਟਲਾਉਣਾ ਨਹੀਂ ਚਾਹੀਦਾ। ਅਰਸ਼ ਦੀ ਕਲੀਅਰ, ਬੀਜੇਪੀ ਵਾਰ-ਵਾਰ ਇਹ ਗੱਲ ਕਹਿੰਦੀ ਹੈ ਕਿ ਅਕਾਲੀ ਦਲ ਹੁਣ ਸਾਡੇ ਟਰੈਕ ਤੇ ਆ ਗਿਆ, ਜੋ ਅਸੀਂ ਕਹਿੰਦੇ ਸੀ ਉਹੀ ਅਕਾਲੀ ਦਲ ਕਹਿਣ ਲੱਗ ਪਿਆ। ਨਹੀਂ ਕੇਪੀ ਜੀ, ਦੇਖੋ ਬੀਜੇਪੀ ਦੀ ਗੱਲ ਤੇ ਸ਼੍ਰੋਮਣੀ ਅਕਾਲੀ ਦਲ ਬੜਾ ਵੱਡਾ ਫਰਕ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਸਿੱਧੀ ਕੌਲ ਹੈ ਬੀਜੇਪੀ ਦੇ ਵਿਰੋਧ ਦੀ, ਉਹ ਸੰਯੁਕਤ ਕਿਸਾਨ ਮੋਰਚੇ ਦੀ ਕੌਲ ਹੈ ਕਿ ਉਹਨਾਂ ਨੇ ਇਹ ਕੌਲ ਦਿੱਤੀ ਕਿ ਬਾਕੀ ਪਾਰਟੀਆਂ ਦਾ ਵਿਰੋਧ ਕਰੋ। ਸੋ ਅਗਰ ਸੰਯੁਕਤ ਕਿਸਾਨ ਮੋਰਚੇ ਦੀ ਇਹ ਕੌਲ ਹੀ ਨਹੀਂ ਕਿ ਬਾਕੀ ਪਾਰਟੀਆਂ ਦਾ ਵਿਰੋਧ ਕਰੋ, ਤਾਂ ਜਿਹੜੇ ਲੋਕ ਉੱਥੇ, ਮੈਂ ਤਾਂ ਹੀ ਕਿਉਂ ਕਹਿੰਦੇ ਆ ਕਿ ਇਹ ਪੋਲੀਟੀਕਲ ਆਨਸਰ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਦੀ ਕੌਲ ਨਹੀਂ, ਪ੍ਰੋਫੈਸਰ ਦਰਸ਼ਨਪਾਲ ਕਲੀਅਰ ਕਰ ਚੁੱਕੇ ਨੇ, ਈਵਨ ਰਾਜੇਵਾਲ ਸਾਹਿਬ ਕਲੀਅਰ ਕਰ ਚੁੱਕੇ ਨੇ, ਜੁਗਿੰਦਰ ਸਿੰਘ ਉਗਰਾਹਾ ਸਾਹਿਬ ਕਲੀਅਰ ਕਰ ਚੁੱਕੇ ਨੇ। ਉਹਨਾਂ ਨੇ ਇੱਕ ਗੱਲ ਕੀ ਹੈ ਕਲੀਅਰ ਸਾਹਿਬ, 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 ਕਲੀਅਰ ਸਾਹਿ
लाल किले वाले जो बच्चे खिंच लिया सी मैं उन्होंने सत्कार करता पर संयुक्त किसान मोर्चे का बयान असीं मनना है जो संयुक्त किसान मोर्चा कहूगा कल 8 तरीक परसों है संयुक्त किसान मोर्चा जो फैसला लो सानू मंजूर है संयुक्त किसान मोर्चा कुछ भी कवे क्योंकि संयुक्त किसान मोर्चे की कॉल है कि किसी पोलीटल पार्टी का विरोध नहीं होना चाहिए पर जो पोलीटल बंदे ज
ਜਿਵੇਂ ਦਰਸ਼ਨ ਬਰਾੜ ਇਹਨਾਂ ਦਾ ਬੇਟਾ ਮੌਕੇ ਆਪ ਹਾਜ਼ਰ ਨੇ ਬਾਈ ਨੇਮ ਅਸੀਂ ਦਿੱਤੇ ਨੇ ਕਿਤੇ ਨਾ ਕਿਤੇ ਇਹ ਜਿਹੜੀ ਰਾਜਨੀਤੀ ਝੰਡਿਆਂ ਦੀ ਆੜ ਦੇ ਵਿੱਚ ਆਪਣੇ ਪੋਲੀਟੀਕਲ ਮਫਾਦ ਸਾਧਣ ਦੀ ਗੱਲ ਹੈ ਨਹੀਂ ਕਲੀਅਰ ਸਾਹਿਬ ਕਲੀਅਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਰਾਜਨੀਤਿਕ ਝੰਡੇ ਚੱਕੇ ਗਏ ਆ ਜੇ ਅਕਾਲੀ ਦਲ ਪਹਿਲਾਂ ਇਹ ਝੰਡਾ ਚੱਕ ਲੈਂਦਾ ਕਿ ਸਾਰੀਆਂ ਧਿਰਾਂ ਇੱਕ ਮੰਚ 'ਤੇ ਆਓ ਉਦੋਂ ਚੰਗਾ ਨਹੀਂ ਸੀਗਾ ਹੁਣ ਵਿਰੋਧ ਹੋਇਆ ਤਾਂ ਤੁਸੀਂ ਇਹ ਝੰਡਾ ਚੱਕ ਲਿਆ ਕਿ ਸਾਰੀਆਂ ਧਿਰਾਂ ਇੱਕ ਮੰਚ 'ਤੇ ਆ ਜਾਓ ਪਹਿਲਾਂ ਸੁੱਤੇ ਪਏ ਸੀਗੇ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਜਦੋਂ ਪਹਿਲਾਂ ਵੀ ਅਸੀਂ ਸਪੀਕਰ ਕੋਲੇ ਜਾਣਾ ਰਾਸ਼ਟਰਪਤੀ ਕੋਲੇ ਜਾਣਾ ਸਭ ਨੂੰ ਸੱਦਾ ਦਿੱਤਾ ਔਰ ਇਸ ਕਾਲ ਦੇ ਵਿੱਚ ਮੈਂ ਤਿੰਨ ਅਹਿਮ ਗੱਲਾਂ ਕਰੂੰਗਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਸਵਾਲ ਚੱਕਣ ਤੋਂ ਪਹਿਲਾਂ ਦੇਖਣਾ ਚਾਹੀਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਇਸ ਅੰਦੋਲਨ ਨੂੰ ਸਮਰਥਨ ਦਿੱਤਾ ਚਾਹੇ ਫਿਰ ਲੰਗਰ ਦੀ ਸੇਵਾ ਹੋਵੇ ਸਾਡਾ ਵਰਕਰ ਉੱਥੇ ਗਿਆ ਹੋਵੇ ਚਾਹੇ ਜਿਹੜੇ ਨੌਜਵਾਨ ਸਾਡੇ ਬੇਕਸੂਰਫ ਸਾਏ ਉਹਨਾਂ ਨੂੰ ਕਢਾਉਣਾ ਹੋਵੇ ਔਰ ਉਸ ਤੋਂ ਵੱਡੀ ਗੱਲ ਅਗਰ ਇਸ ਅੰਦੋਲਨ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਕਾਲ ਕਿਸੇ ਨੇ ਮੰਨੀ ਤਾਂ ਸ਼੍ਰੋਮਣੀ ਅਕਾਲੀ ਦਲ ਹੈ ਕਿਉਂਕਿ ਉਹਨਾਂ ਦੀ ਕਾਲ ਸੀ ਕਿ ਜਿਹੜਾ ਬਿੱਲ ਦੇ ਅਗੇਂਸਟ ਵੋਟ ਨਹੀਂ ਪਾ ਕੇ ਆਊਗਾ ਉਹਨੂੰ ਅਸੀਂ ਇਹ ਨਹੀਂ ਮੰਨਾਂਗੇ ਬਾਕੀ ਪਾਰਟੀਆਂ ਵਾਕਆਊਟ ਕਰ ਗਈਆਂ ਸੀ ਸ਼੍ਰੋਮਣੀ ਅਕਾਲੀ ਦਲ ਨੇ ਵੋਟ ਪਾਈ ਅਸੀਂ ਤਾਂ ਵਜ਼ੀਰੀ ਛੱਡੀ ਕਿਸੇ ਨੇ ਦੱਸੋ ਕੀ ਕੀਤਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀ ਕੀਤਾ ਉਹਨਾਂ ਨੇ ਤਾਂ ਉਲਟਾ ਇਹਦੇ ਵਿੱਚ ਸੋਧਾ ਕਰਕੇ ਮੰਨਿਆ ਔਰ ਉਹਨਾਂ ਦਾ ਆਪਦਾ 2017 ਦਾ ਇੱਕ ਟਾਈਮ ਤੁਸੀਂ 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 ਨਾਲ ਕਿਉਂ ਗਏ ਸੀ ਫਿਰ ਰਾਜਪਾਲ ਕੋਲੇ ਨਾਲ ਕਿਉਂ ਗਏ ਸੀ ਕਲੀਅਰ ਸਾਹਿਬ ਤੁਸੀਂ ਰਾਜਪਾਲ ਕੋਲੇ ਨਾਲ ਕਿਉਂ ਗਏ ਸੀਗੇ ਜੇ ਸੋਧਾ ਕਰਕੇ ਉਹਨਾਂ ਨੇ ਮੰਨ ਲਿਆ ਸੀ ਤਾਂ ਜਦੋਂ ਰਾਜਪਾਲ ਕੋਲੇ ਨਾਲ ਗਏ ਜੀ ਸਿਰਫ ਇੱਕੋ ਗੱਲ ਤੇ ਗਏ ਆ ਕਿ ਕਾਨੂੰਨਾਂ ਦਾ ਵਿਰੋਧ ਆ ਅਸੀਂ ਸੋਧਾ ਨੂੰ ਉਸੇ ਵੇਲੇ ਵੀ ਕਹਿਤਾ ਸੀ ਕਿ ਜਿਹੜੀਆਂ ਸੋਧਾ ਕੀਤੀਆਂ ਕਿਸਾਨੀ ਨਾਲ ਧੋਖਾ ਔਰ ਇਹ ਤਾਂ ਹੁਣ ਇਹਨਾਂ ਦੇ ਆਪਦੇ ਪ੍ਰਧਾਨ ਕਹਿ ਰਹੇ ਨੇ ਜੋਤ ਸਿੱਧੂ ਅਰੋੜਾ ਸਾਹਿਬ ਇਹ ਦੱਸੋ ਵੀ ਜਿਹੜੇ ਹਰਿਆਣੇ ਦੇ SDM ਨੇ ਆਰਡਰ ਦਿੱਤਾ ਸੀਗਾ ਕਿ ਸਿਰ ਪਾੜੇ ਜਾਣ ਕਿਸਾਨਾਂ ਦੇ ਉਹਨੂੰ ਹਜੇ ਤੱਕ ਡਿਸਮਿਸ ਕਿਉਂ ਨਹੀਂ ਕੀਤਾ ਗਿਆ ਤੇ ਕੰਪਨਸੇਸ਼ਨ ਜਿਹੜੀ ਕਿਸਾਨਾਂ ਨੂੰ ਬਣਦੀ ਹੈ ਜਿਨ੍ਹਾਂ ਦੇ ਸਿਰ ਪਾੜੇ ਗਏ ਇੰਜਰੀ ਹੋਈ ਹੈ ਤੇ ਜਿਹਦੀ ਮੌਤ ਹੋਈ ਹੈ ਸ਼ਹੀਦ ਹੋਇਆ ਉਹਦੇ ਬਾਰੇ ਤੁਸੀਂ ਕੰਪਨਸੇਸ਼ਨ ਕਦੋਂ ਦਿਓਗੇ ਕਿ ਦਿਓਗੇ ਵੀ ਕਿ ਨਹੀਂ ਦਿਓਗੇ ਦੂਜਾ ਸਵਾਲ ਅਕਾਲੀ ਦਲ ਨੂੰ ਮੈਨੂੰ ਕਲੀਅਰ ਸਾਹਿਬ ਦੱਸਣ ਕਿ ਮੈਡਮ ਬਾਦਲ ਨੇ ਵੱਡੇ ਬਾਦਲ ਸਾਹਿਬ ਨੇ ਸੁਖਬੀਰ ਬਾਦਲ ਸਾਹਿਬ ਨੇ ਕਿਉਂ ਵੀਡੀਓਜ਼ ਹੱਕ 'ਚ ਬਣਾਈਆਂ ਫਾਰਮ ਆਰਡੀਨੈਂਸਿਸ ਦੇ ਕ੍ਰਿਸ਼ੀ ਕਾਨੂੰਨਾਂ ਦੇ ਦੂਜੀ ਗੱਲ ਜਿਹੜਾ ਰੈਜ਼ਿਗਨੇਸ਼ਨ ਸੀ ਉਹ ਪਹਿਲਾਂ ਕਿਉਂ ਨਹੀਂ ਦਿੱਤਾ ਗਿਆ ਫਾਰਮ ਆਰਡੀਨੈਂਸਿਸ ਜਦੋਂ ਆ ਗਏ ਸੀ ਮੌਕੇ ਤੇ ਰੈਜ਼ਿਗਨੇਸ਼ਨ ਦੇਣਾ ਚਾਹੀਦਾ ਸੀ ਇਹਨਾਂ ਨੇ ਵੀਡੀਓ ਬਣਾਈ ਹੱਕ 'ਚ ਤੀਜੀ ਗੱਲ ਤੀਜਾ ਸਵਾਲ ਬੜਾ ਕ੍ਰਿਸਪ ਹੈ ਕਿ ਇਹ ਚੀਜ਼ ਦੱਸੋ ਕਿ ਜੋਸ਼ੀ ਸਾਹਿਬ ਕੈਬਨਿਟ ਮਿਨਿਸਟਰ ਰਹਿ ਚੁੱਕੇ ਯੂਨੀਅਨ ਮਿਨਿਸਟਰ ਰਹਿ ਚੁੱਕੇ ਬੀਜੇਪੀ ਦੇ ਵਿੱਚ ਤੁਸੀਂ ਉਹਨਾਂ ਨੂੰ ਆਪਦੀ ਪਾਰਟੀ ਦੇ ਵਿੱਚ ਪਨਾਹ ਦੇ ਰਹੇ ਹੋ ਹਜੇ ਵੀ ਤੁਹਾਡੇ ਵਿੱਚ ਤੇ ਬੀਜੇਪੀ ਦੇ ਵਿੱਚ ਸਾਂਝਗਾਂਠ ਹੈਗੀ ਹੈ ਨਾ ਮੈਂ ਆ ਰਿਹਾ ਪਾਰਟੀ ਨੂੰ ਆਮ ਆਦਮੀ ਪਾਰਟੀ ਨੂੰ ਇਹ ਸਵਾਲ ਹੈ ਤੁਸੀਂ ਕਹਿੰਦੇ ਹੋ ਕਿਸਾਨ ਹਿਤੈਸ਼ੀ ਹੈ 23 ਨਵੰਬਰ ਵਾਇਆ ਗਜ਼ੈਟ ਨੋਟੀਫਿਕੇਸ਼ਨ ਕ੍ਰਿਸ਼ੀ ਕਾਨੂੰਨ ਪਾਸ ਕਿਉਂ ਕੀਤੇ ਪਹਿਲਾ ਸਵਾਲ ਦੂਜਾ ਸਵਾਲ ਤੁਸੀਂ ਕਿਉਂ ਕਹਿੰਦੇ ਹੁੰਦੇ ਸੀਗੇ ਕਿ ਪਰਾਲੀ ਸਾੜਦੇ ਆ ਸਟਬਲ ਬਰਨਿੰਗ ਕਰਦੇ ਆ ਤੇ ਪੰਜਾਬ ਦਾ ਧੂੰਆਂ ਜਿਹੜੇ ਕਿਸਾਨ ਛੱਡਦੇ ਆ ਉਹ ਦਿੱਲੀ ਦੇ ਲੋਕਾਂ ਨੂੰ ਅਫੈਕਟ ਕਰਦਾ ਉਹ ਤੁਸੀਂ ਕਿਉਂ ਕਹਿੰਦੇ ਹੋ ਇਹਦਾ ਜਵਾਬ ਦੇ ਠੀਕ ਅਮਿਤ ਅਰੋੜਾ ਜੀ ਪਹਿਲਾਂ ਤੁਸੀਂ ਜਵਾਬ ਦਿਓ ਸਰ ਕੰਪਨਸੇਸ਼ਨ ਤੇ SDM ਵਾਲਾ ਸਵਾਲ ਦੇਖੋ ਇਸ ਤਰ੍ਹਾਂ ਕੰਪਨਸੇਸ਼ਨ ਦੀ ਇਹ ਗੱਲਾਂ ਕਰਦੇ ਆ ਪਹਿਲਾਂ ਤਾਂ ਇਹਨੂੰ ਪੁੱਛੋ ਕਿ 90,000 ਕਰੋੜ ਦਾ ਕਰਜ਼ ਮਾਫ਼ ਕਰਨ ਦੀ ਗੱਲ ਕੀਤੀ ਸੀ ਇਹਨਾਂ ਦੇ ਮੁੱਖ ਮੰਤਰੀ ਨੇ ਦੋ ਗੱਲ ਤੇ ਇੱਕ ਠੀਕ ਨਹੀਂ ਬਣਾਉਂਦੇ ਨਹੀਂ ਅਰਸ਼ਪੀ ਖੜਿਆ ਜੇ ਤੁਸੀਂ ਸਵਾਲ ਕਰ ਸਕਦੇ ਉਹਨਾਂ ਨੂੰ ਵੀ ਹੱਕ ਆ ਸਵਾਲ ਕਰਨ ਦਾ ਮੈਂ ਥੋੜਾ ਪੁੱਛੋ ਘਰ ਕਰ ਇੱਕ ਮਿੰਟ ਅਰਸ਼ਪੀ ਖੜਿਆ ਸੁਣ ਲਈਏ ਬੋਲੋ ਦਵਾਨ ਜੀ ਬੋਲੋ ਦੇਖੋ ਘਰ ਘਰ ਨੌਕਰੀ ਦਾ ਵਾਅਦਾ ਕਿੰਨੇ ਕੀਤਾ ਸੀ ਮੁੱਖ ਮੰਤਰੀ ਸਾਹਿਬ ਨੇ ਉਹਦੇ ਇਹਨਾਂ ਨੇ ਘਰ ਘਰ ਨੌਕਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਦੇ ਦਿੱਤੀ ਹੁੰਦੀ ਤੇ ਅੱਜ ਕਿਸਾਨ ਜਿਹੜਾ ਵਾ ਉਹ ਸੜਕਾਂ ਤੇ ਨਹੀਂ ਸੀ ਆਉਣਾ ਚਲੋ 90,000 ਕਰੋੜ ਰੁਪਈਆ ਦਾ ਕਰਜ਼ ਮੇਰੀ ਗੱਲ ਸੁਣੋ 90,000 ਕਰੋੜ ਦਾ ਕਰਜ਼ ਦੂਸਰੀ ਗੱਲ ਜਿਹੜੀ ਹੈ ਮਹਾ ਪੰਚਾਇਤ ਦੀ ਗੱਲ ਕੀਤੀ ਮੈਂ ਤਾਂ ਉਹਦਾ ਜਵਾਬ ਦਿੱਤਾ ਸੀ ਬੋਲੋ ਦਵਾਨ ਜੀ ਇੱਕ ਮਿੰਟ ਸਰ ਦਵਾਨ ਜੀ ਇੱਕ ਮਿੰਟ ਦਵਾਨ ਜੀ ਪਹਿਲੇ ਸੈਗਮੈਂਟ ਵਿੱਚ ਇੱਕ ਮਿੰਟ ਸਰ ਤੁਹਾਡੀ ਗੱਲ ਸੁਣ ਰਿਹਾ ਸਰ ਤੁਹਾਡੀ ਗੱਲ ਹੀ ਸੁ
चार साल से 1400 तो ऊपर किसान आत्महत्या कर चुका है। ठीक ठीक मैनु एक सवाल दो, एसडीएम ने गलत किया कि सही किया
पंजाब बीजेपी की कहती है, मैं मुक्त कर दा सर तुहानू बाकी बीजेपी तो, पंजाब बीजेपी का रिएक्शन जानना चाहना मैं। उस चीज का जवाब हरियाणे के मुख्यमंत्री ने देता, ये भी अदालत भी कहती है कि किसी नूं भी सड़क रोकण दा अधिकार नहीं, आवाजाई रोकण दा अधिकार नहीं। सर मैं एसडीएम दे हुक्मां दी गल करदा, दीवान तरोड़ा पंजाब बीजेपी एसडीएम दे हुक्मां दे नाल खड़ी है, जो एसडीएम ने हुक्म दित्ते है एसडीएम तां ट्रांसफर कर दित्ता, एसडीएम नूं ट्रांसफर कर दित्ता। सर ट्रांसफर कोई सजा देना हुंदा है? ट्रांसफर रूटीन ट्रांसफर होए सी सर हरियाणे विच, कोई स्पैशल ट्रांसफर नहीं कीता? देखो ऐसा है कि तो तुसी हरियाणे दे प्रवक्ता नूं पूछ सकदे हो। सर मैं तुहानूं पंजाब बीजेपी वालों पूछ रहा सर, मैं तुहानूं मुक्त कर रहा सर बाकी बीजेपी तो, मैं पूछ रहा एसडीएम ने गलत ऑर्डर दिते, पंजाब बीजेपी की कहती है जो सही ऑर्डर दिते, हमायत करदे हो एसडीएम दी? ऐसा है कि कानून हाथ दे विच लैण दा किसी नूं कोई अधिकार नहीं है, मैं सिर्फ इन्नी गल कहांगा, इस तों अगे कुछ नहीं कहोगे? चलो ठीक है, दीवान जी दीवान जी एक मिनट अरजीत बजारा जी, एक मिनट आ रहे हैं। दीवान तरोड़ा जी, तुसी क्या कि हरियाणा के सीएम ने सब कुछ दस दिता, इतों पंजाब की पॉलिटिक्स ने जनरल डायर नाल तुलना की मिस्टर खट्टर की, कि उन्हां दे जिहड़े मंत्री बयान दिंदे आ कि भी जनरल डायर वाला काम होया मोगा दे विच, पंजाब बीजेपी की कहती है? दीवान जी देखो जी, मोगा दे विच जिहड़ा काम होया है ਇਹ ਕਾਂਗਰਸੀਆਂ ਨੇ ਉਹ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਜੋ ਦਿੱਲੀ ਦੇ ਵਿੱਚ ਇਹਨਾਂ ਦੇ ਕਾਰਜਕਰਤਾਵਾਂ ਨੇ ਨਸਲਕੁਸ਼ੀ ਦੀ ਕੋਸ਼ਿਸ਼ ਕੀਤੀ। ਮੈਂ ਉਹਦੇ ਨਾਲ ਕੰਪੇਅਰ ਕਰਾਂਗਾ। ਚਲੋ ਠੀਕ ਠੀਕ ਰਜੀਵ, ਹਾਂ ਰਜੀਵ ਜ਼ਰਾ ਬੋਲੋ ਪਲੀਜ਼, ਹੁਣ ਬੋਲੋ। ਸਰ ਮੈਂ ਇਹ ਕਹਿ ਰਿਹਾ ਸੀ, ਮਤਲਬ ਜੇ ਡਿਬੇਟ ਦੇ ਵਿੱਚ ਇਹ ਹੁੰਦਾ ਕਿ ਸਪੋਕਸਪਰਸਨ ਨੂੰ ਕੁਛ ਵੀ ਨਾ ਮਿਲੇ ਤੇ ਕੁਛ ਵੀ ਬੋਲਦੇ ਹੋ, ਫਿਰ ਤਾਂ ਅਰੋੜਾ ਜੀ ਦੀ ਗੱਲ ਸੁਣੀ ਜਾ ਸਕਦੀ ਹੈ, ਅਦਰਵਾਈਜ਼ ਤਾਂ ਬਹੁਤ ਮਤਲਬ ਸੁਣਨਾ ਬੜਾ ਮੁਸ਼ਕਿਲ ਹੈ। ਇਹ ਕੋਈ ਤੱਥੇ ਹੈ ਨਹੀਂ ਕਿ ਜਿੱਥੇ ਐਸਡੀਐਮ ਬਿਆਨ ਦੇ ਰਿਹਾ ਸੀ ਉੱਥੇ ਕੋਈ ਪੱਥਰਬਾਜ਼ੀ ਹੋਈ, ਉੱਥੇ ਭੀੜ ਹੋਵੇ, ਕੋਈ ਨਹੀਂ ਸੀ ਉੱਥੇ। ਇਹ ਭਾਰਤੀ ਜਨਤਾ ਪਾਰਟੀ ਤੇ ਸਰਕਾਰ ਦੇ ਲੋਕਾਂ ਨੇ ਕਿਹਾ। ਦੀਵਾਨ ਜੀ ਇੱਕ ਮਿੰਟ ਸਰ, ਦੀਵਾਨ ਜੀ ਹੁਣ ਸ਼ਾਂਤੀ ਰੱਖੋ ਪਲੀਜ਼, ਦੀਵਾਨ ਜੀ ਇੱਕ ਮਿੰਟ ਸ਼ਾਂਤੀ ਰੱਖੋ ਪਲੀਜ਼ ਸਰ, ਇਦਾਂ ਨਾ ਕਰੋ ਸਰ, ਮੈਂ ਬਹੁਤ ਸੰਜੀਦਗੀ ਨਾਲ ਡਿਬੇਟ ਚੋਣਾ। ਦੀਵਾਨ ਜੀ ਪਲੀਜ਼ ਸਰ, ਦੀਵਾਨ ਜੀ ਪਲੀਜ਼ ਹਰਿਆਣਾ ਦੀ ਸਰਕਾਰ ਨੇ ਇਹ ਕਿਹਾ ਕਿ ਜਿਹੜਾ ਐਸਡੀਐਮ ਸੀ ਉਹ ਤਾਂ ਅੱਗੇ ਸੀਗਾ, ਉੱਥੇ ਤਾਂ ਲੋਕ ਹੀ ਹੈ ਨਹੀਂ ਸੀ, ਇਹ ਸਰਕਾਰ ਦਾ ਕੇਸ ਹੈ। ਉੱਥੇ ਐਸਡੀਐਮ ਇਹ ਦੇ ਰਿਹਾ ਕਿ ਜੇ ਅੱਗੇ ਕੋਈ ਆਵੇ ਤਾਂ ਸਿਰ ਪਾੜ ਦਿਓ ਐਡਵਾਂਸ ਚ, ਜਦੋਂ ਕਿ ਡਿਊਟੀ ਮੈਜਿਸਟ੍ਰੇਟ ਦਾ ਕੰਮ ਹੁੰਦਾ ਹੈ ਮੌਕੇ ਦੇ ਉੱਤੇ ਜਿਹੜੀ ਲੋੜ ਹੋਵੇ ਉਦੋਂ ਲਿਖਿਤ ਆਰਡਰ ਜਾਰੀ ਕਰੇ। ਇਹ ਕਰਨ ਦੀ ਬਜਾਏ ਤੁਸੀਂ ਐਡਵਾਂਸ ਚ ਕਹਿੰਦੇ ਹੋ, ਬਸ ਮੰਨ ਲਓ ਤੁਸੀਂ ਆਰਡਰ ਹੈਗਾ, ਕੋਈ ਬੰਦਾ ਸਿਰ ਪਾਟੇ ਬਿਨਾਂ ਅੱਗੇ ਨਹੀਂ ਨਿਕਲਣਾ ਚਾਹੀਦਾ। ਇਸ ਤੋਂ ਮਾੜੀ ਤੇ ਮੰਦੀ ਗੱਲ ਕੀ ਹੋ ਸਕਦੀ ਹੈ? ਅਰੋੜਾ ਜੀ ਨੇ ਬੜੇ ਸਫਾਈ ਨਾਲ ਕਹਿਤਾ, ਲੋ ਕਾਨੂੰਨ ਆਪਦੇ ਹੱਥ ਚ ਲੈਣਾ, ਗਲਤ ਚ ਕੋਈ ਵੀ ਹੋਏ। ਪਰ ਕੀ ਅਰੋੜਾ ਜੀ ਨੂੰ ਇਹ ਨਹੀਂ ਦਿਸਦਾ ਕਿ ਐਸਡੀਐਮ ਨੇ ਗਲਤ ਗੱਲ ਕੀਤੀ, ਕਾਨੂੰਨ ਦੇ ਬਾਹਰ ਜਾ ਕੇ ਕੀਤੀ? ਉਹਨਾਂ ਨੂੰ ਮੋਗੇ ਦੀ ਗੱਲ ਦਿਸ ਜਾਂਦੀ ਹੈ, ਉਹਨਾਂ ਨੂੰ ਉੱਥੋਂ ਦੀ ਗੱਲ ਕਿਉਂ ਨਹੀਂ ਦਿਸਦੀ? ਇਸ ਕਰਕੇ ਬਹੁਤ ਸਾਫ ਗੱਲ ਹੈ, ਐਸੇ ਕਰਕੇ ਕੱਲ ਦੀ ਮਹਾਪੰਚਾਇਤ ਦੇ ਵਿੱਚ ਕਿਸਾਨ ਤੇ ਮਜ਼ਦੂਰ ਮਹਾਪੰਚਾਇਤ ਦੇ ਵਿੱਚ ਫੈਸਲਾ ਹੋਇਆ ਕਿ ਇਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਯੂਪੀ ਹਰਿਆਣਾ ਤੇ ਕੇਂਦਰ ਦੀ ਸਰਕਾਰਾਂ ਨੇ ਇਹਨੇ ਇਹ ਜਨਪੱਖੀ ਨੀਤੀਆਂ ਨਹੀਂ ਬਣਾਉਂਦੀਆਂ, ਇਹ ਲੋਕਾਂ ਦੇ ਵਿਰੁੱਧ ਭੁਗਦੀਆਂ ਨੇ, ਲੋਕਾਂ ਦਾ ਕਹਿਣ ਕਰਦੀਆਂ ਨੇ, ਉਹਨਾਂ ਦੇ ਹੱਕਾਂ ਦੇ ਕਹਿਣ ਕਰਦੀਆਂ ਨੇ। ਇਸ ਕਰਕੇ ਸਰਕਾਰ ਦਾ ਜਾਣਾ ਜ਼ਰੂਰੀ ਹੈ, ਇਸ ਕਰਕੇ ਇਹਨਾਂ ਦੇ ਵੋਟ ਦੀ ਚੋਟ ਕਰਨਾ ਜ਼ਰੂਰੀ ਹੈ। ਰਜੀਵ ਦਾਰਾ ਸਾਹਿਬ ਤੁਸੀਂ ਸਰਕਾਰ ਦਾ ਜਾਣਾ ਜ਼ਰੂਰੀ ਕਰਦੇ ਪਏ ਹੋ ਜਾਂ ਖੇਤੀ ਉਹਨਾਂ ਦਾ ਰੱਦ ਕਰਾਉਣਾ ਜ਼ਰੂਰੀ ਹੈ ਤੁਹਾਡੇ ਲਈ? ਸਰ ਮੈਂ ਕਿਹਾ ਜਿਹੜੇ 9 ਮਹੀਨੇ ਤੋਂ ਬਾਅਦ ਜਿਹੜੇ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਰੇਂਗ ਰਹੀ, ਜਿਹੜੀ ਗੱਲ ਕਰਨ ਨੂੰ ਤਿਆਰ ਨਹੀਂ, ਚਿੱਠੀ ਲਿਖੀ ਕਿਸਾਨੀ ਯੂਨੀਅਨ ਸਾਰੇ 32 ਸੰਗਠਨ ਦੀਵਾਨ ਜੀ ਉਸ ਤੋਂ ਬਾਅਦ ਵੀ ਨਹੀਂ ਗੱਲ ਕਰਨ ਨੂੰ ਤਿਆਰ। ਇਸ ਕਰਕੇ ਜਿਹੜੀ ਸਰਕਾਰ ਨਹੀਂ ਸੁਣਦੀ ਉਹਦਾ ਜਾਣਾ ਜ਼ਰੂਰੀ ਹੈ। ਯਾਦ ਰੱਖੋ ਭਗਤ ਸਿੰਘ ਨੇ ਕੀ ਕਿਹਾ ਸੀ, ਜਿਹੜੇ ਬਹਿਰੇ ਹੁੰਦੇ ਨੇ ਜਿਹੜੇ ਸੁਣਦੀਆਂ ਨੇ ਸਰਕਾਰਾਂ, ਉਹਨਾਂ ਨੂੰ ਸੁਣਾਉਣ ਵਾਸਤੇ ਕੀ ਕੁਛ ਕਰਨਾ ਪੈਂਦਾ। ਇਸੇ ਕਰਕੇ ਕੱਲ ਦੀ ਮਹਾਪੰਚਾਇਤ ਦੇ ਵਿੱਚ ਜਿਹੜਾ ਯੂਪੀ ਮਿਸ਼ਨ ਤੇ ਉੱਤਰਾਖੰਡ ਮਿਸ਼ਨ ਸ਼ੁਰੂ ਹੋਇਆ, ਉਹ ਭਗਤ ਸਿੰਘ ਦੀ ਉਸ ਗੱਲ ਨਾਲ ਜੋੜ ਕੇ ਵੇਖੋ ਤੁਸੀਂ। ਚਲੋ ਬਹਿਰੀ ਸਰਕਾਰਾਂ ਨੂੰ ਸੁਣਾਉਣ ਵਾਸਤੇ ਜਨਤਾ ਨੂੰ ਆਪਦੀ ਗੱਲ ਉੱਚੀ ਆਵਾਜ਼ ਦੇ ਵਿੱਚ ਕਹਿਣੀ ਪੈਂਦੀ ਹੈ। ਅੱਜ ਦਾ ਦੌਰ ਵੋਟ ਦੀ ਚੋਟ ਕਰਨ ਦਾ, ਉਹ ਕੱਲ ਦੀ ਮਹਾਪੰਚਾਇਤ ਦੇ ਵਿੱਚ ਹੋਇਆ। ਇਸ ਕਰਕੇ ਜਿਹੜਾ ਅਰੋੜਾ ਸਾਹਿਬ ਬੋਲ ਰਹੇ ਨੇ,
जे इस तरह की सरकार गल कर दिया ने कि कदे इधर की गल कदे उधर की गल गल का कोई सिर पैर नहीं कुछ भी बोली जाओ ऐसे सरकार का जाना जरूरी है ताकि किसान मजदूर आम बंद हकों के महापंचायत दे मुद्दे ते असी सवाल जवाब कर रहे हैं। वोट की चोट का मसला जिहड़ा वह मसला मोदी सरकार नूं केंद्र सरकार नूं कितना समझ आवेगा जां किसान जिस तरीके नाल महापंचायत के मिशन लैके चल रहा है वह मिशन है जिहड़ा वह देश नूं जोड़न वाला खेती नूं रद्द कराउण वाला मोदी सरकार नूं बदलण वाला जां सूबियां दे विच सरकारां दा तख्ता पलट करन वाला ਕਿਹੜਾ ਮਿਸ਼ਨ ਆ ਉਹ ਉਹ ਸਾਰੇ ਸਵਾਲ ਹੋਣੇ ਲਾਜ਼ਮੀ ਆਖਰੀ ਹਿੱਸੇ ਵਿੱਚ ਫਿਰ ਕਰਾਂਗੇ। ਦੇਸ਼ ਵਿੱਚ ਕਿਸਾਨ ਮਹਾਂਪੰਚਾਇਤ ਦੀ ਮੁਹਿੰਮ ਨਾਲ ਕਿਹੜਾ ਮਿਸ਼ਨ ਫਤਿਹ ਹੋਵੇਗਾ? ਹਾਂ ਅਸ਼ਰੀਫ ਕਲੀਅਰ ਲਾਸਟ ਕਮੈਂਟ ਤੁਹਾਡਾ ਬੋਲੋ ਕੀ ਕਹਿਣਾ ਚਾਹ ਰਹੇ ਹੋ? ਏਪੀ ਜੀ ਮੈਂ ਤਾਂ ਇੱਕ ਗੱਲ ਆਪਣੇ ਛੋਟੇ ਵੀਰ ਨੂੰ ਕਹਿਣੀ ਚਾਹੁੰਦਾ ਹਾਂ। ਅੱਜ ਕਹਿੰਦੇ ਕਿ ਅਨਿਲ ਜੋਸ਼ੀ ਕਿਉਂ ਜੁਆਇਨ ਕਰਾ ਲਿਆ, ਇਹਨਾਂ ਨੂੰ ਯਾਦ ਕਰਾ ਦੇ ਕਿ ਜਦੋਂ ਅਨਿਲ ਜੋਸ਼ੀ ਬੀਜੇਪੀ ਦੇ ਖਿਲਾਫ ਬੋਲਿਆ ਸੀ ਤੇ ਬੀਜੇਪੀ ਨੇ ਕੱਢਿਆ ਸੀ ਤਾਂ ਸਭ ਤੋਂ ਪਹਿਲੀ ਸਟੇਟਮੈਂਟ ਇਹਨਾਂ ਦੀ ਆਪਦੀ ਕਾਂਗਰਸ ਦੇ ਵੇਰਕਾ ਸਾਹਿਬ ਦੀ ਪਿੱਠ ਥਪਥਪਾਉਣ ਦੀ ਤੇ ਜੋਸ਼ੀ ਸਾਹਿਬ ਦੀ ਤਾਰੀਫਾਂ ਕਰਦਿਆਂ ਦੀ ਆਈ ਸੀ। ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਔਰ ਦੂਜੀ ਗੱਲ ਹੈ, ਇਤਿਹਾਸ ਗਵਾਹ ਹੈ ਕਿ ਦੁਸ਼ਮਣ ਨੂੰ ਕਮਜ਼ੋਰ ਕਰਕੇ ਜੰਗ ਜਿੱਤੀ ਜਾਂਦੀ ਹੈ। ਮੈਂ ਤਾਂ ਤੁਹਾਡੇ ਚੈਨਲ ਦੇ ਉੱਤੇ ਕਹਿਣਾ ਕਿ ਅੱਜ ਮੋਦੀ ਦੇ 300 ਮੈਂਬਰ ਪਾਰਲੀਮੈਂਟ ਮੋਦੀ ਦੇ ਖਿਲਾਫ ਵਿਰੋਧ ਕਰਨ, ਉਹ ਕਹਿਣ ਕਿ ਕਾਲੇ ਕਾਨੂੰਨ ਗਲਤ ਆ, ਅਸੀਂ ਰੱਦ ਕਰਦੇ। ਸ਼੍ਰੋਮਣੀ ਅਕਾਲੀ ਦਲ ਤਾਂ ਉਹਨਾਂ ਦਾ ਵੀ ਸਵਾਗਤ ਕਰੂਗਾ। ਸਾਡਾ ਮੁੱਖ ਟੀਚਾ ਕਾਲੇ ਕਾਨੂੰਨ ਰੱਦ ਕਰਾਉਣ ਦਾ, ਉਹਦੇ 'ਚ ਜਿਹੜਾ ਵੀ ਯੋਗਦਾਨ ਪਾਊ ਅਸੀਂ ਉਹਦਾ ਸਵਾਗਤ ਕਰਾਂਗੇ। 300 MP ਆਣ, ਮੋਦੀ ਦੇ ਖਿਲਾਫ ਆਣ, ਕਾਲੇ ਕਾਨੂੰਨ ਰੱਦ ਕਰਨ ਲਈ ਆਣ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਵੀ ਸਵਾਗਤ ਕਰੂਗਾ। ਠੀਕ ਹੈ ਅਰਸ਼ਪੀ ਖੜਿਆ, ਲਾਸਟ ਕਮੈਂਟ ਤੁਹਾਡਾ। ਭਰਾ ਨੇ ਕਲੇਰ ਸਾਹਿਬ ਇਹ ਭੁੱਲ ਗਏ ਕਿ ਵੇਰਕਾ ਸਾਹਿਬ ਨੇ ਸਟੇਟਮੈਂਟ ਨੂੰ ਅਪਰੀਸ਼ੀਏਟ ਕੀਤਾ ਸੀਗਾ, ਬੰਦਾ ਤਾਂ ਬੀਜੇਪੀ ਦਾ ਸੀਗਾ, ਨਾਲੇ ਇਹਨਾਂ ਨੇ ਸਵਾਲ ਦਾ ਜਵਾਬ ਨਹੀਂ ਦਿੱਤਾ। ਵੀਡੀਓਜ਼ ਹੱਕ ਦੇ ਵਿੱਚ ਕਿਉਂ ਬਣੀਆਂ ਤੇ 2013 ਦੇ ਵਿੱਚ ਕੰਟਰੈਕਟ ਫਾਰਮਿੰਗ ਨੂੰ ਲੈ ਕੇ ਆਏ ਬੀਜੇਪੀ ਸਾਹਿਬ। 2017 ਦਾ ਐਕਟ ਦੀ ਗੱਲ ਕਰੀਏ ਨਾ ਆਪਾਂ। ਖੜਿਆਲ ਸਾਹਿਬ, ਕਲੇਰ ਸਾਹਿਬ, ਤੁਸੀਂ ਦੋਨੋਂ ਵਕੀਲ ਆ, ਮੈਨੂੰ ਪਤਾ ਏਦਾਂ ਤਾਂ ਨੀ ਬਹਿਸ ਹੁੰਦੀ ਸਰ, ਏਦਾਂ ਤਾਂ ਨੀ ਬਹਿਸ ਹੁੰਦੀ ਜਿੱਦਾਂ ਆਪਾਂ ਕਰਦੇ। ਮੈਨੂੰ ਕਾਇੰਡਲੀ ਕੰਪਲੀਟ ਕਰ ਲਿਆ, ਇੰਟਰਪਟ ਨਾ ਕਰਿਓ ਕਲੇਰ ਸਾਹਿਬ। ਬੋਲੋ ਬੋਲੋ ਖੜਿਆਲ ਸਾਹਿਬ, ਬੋਲੋ ਫਟਾਫਟ ਬੋਲੋ ਪਲੀਜ਼। ਅਗਲੀ ਗੱਲ, ਸੀਜੇ ਸਾਹਿਬ ਨੇ ਕਿਹਾ ਕਿ ਅੱਜ ਕੱਲ ਕਾਨੂੰਨਾਂ ਦੇ ਵਿੱਚ ਕਲੈਰਿਟੀ ਨਹੀਂ ਹੁੰਦੀ। ਕ੍ਰਿਸ਼ੀ ਕਾਨੂੰਨ ਦੇ ਵਿੱਚ ਕਲੈਰਿਟੀ ਕਿਉਂ ਨਹੀਂ? ਉਹਨਾਂ ਦੇ ਸ਼ਬਦ ਸੀਗੇ ਡਿਬੇਟ ਡਿਸਕਸ਼ਨ, ਉਹਨੂੰ ਹਟ ਗਈ। ਸੀਜੇ ਚੀਫ ਜਸਟਿਸ ਆਫ ਇੰਡੀਆ ਨੇ ਕਿਹਾ ਤੇ ਬੀਜੇਪੀ ਨੂੰ ਜੇ ਹਜੇ ਵੀ ਸ਼ਰਮ ਨਹੀਂ ਆ ਰਹੀ, ਮੈਨੂੰ ਨਹੀਂ ਸਮਝ ਆਉਂਦੀ ਇਹਨਾਂ ਨੂੰ ਕਦੋਂ ਸ਼ਰਮ ਆਊਗੀ। ਲਾਸਟ ਬਟ ਨਾਟ ਦ ਲੀਸਟ, ਬੀਜੇਪੀ ਨੂੰ ਮੈਂ ਇੱਕ ਸਵਾਲ ਲਾਸਟ ਕਰਦਾ, ਇਹਨਾਂ ਦੀ ਸਟੇਟਮੈਂਟ ਹੋਗੀ ਦੱਸ ਦਿਓ। 600 ਤੋਂ ਵੱਧ ਕਿਸਾਨ ਸ਼ਹੀਦ ਹੋ ਗਿਆ, 9 ਮਹੀਨੇ ਹੋ ਗਏ ਜਦੋਂ ਪ੍ਰੋਟੈਸਟ ਸ਼ੁਰੂ ਹੋਏ ਆ, ਉੱਥੇ ਬਾਰਡਰਸ ਤੇ ਬੈਠੇ ਆ ਕਿਸਾਨ, ਤੁਸੀਂ ਇੱਕ ਸ਼ਬਦ ਕਿਉਂ ਨਹੀਂ ਉਹਨਾਂ ਬਾਰੇ ਕਿਹਾ, ਇਹ ਦੱਸ ਦਿਓ। ਦਿਵਾਨ ਤਰੋੜਾ ਜੀ, 600 ਤੋਂ ਵੱਧ ਕਿਸਾਨ ਜਾ ਚੁੱਕੇ ਇਸ ਦੁਨੀਆ ਤੋਂ, ਤੁਸੀਂ ਬੋਲਦੇ ਕਿਉਂ ਨਹੀਂ ਪਏਗੇ? ਦੇਖੋ ਮੰਦਭਾਗੀ ਗੱਲ ਹੈ, ਦੇਖੋ ਕੋਈ ਵੀ ਵਿਅਕਤੀ ਇਸ ਦੁਨੀਆ ਤੋਂ ਜਾਂਦਾ ਬਹੁਤ ਹੀ ਮੰਦਭਾਗੀ ਗੱਲ ਹੈ, ਲੇਕਿਨ ਇਹਨਾਂ ਨੇ ਜਿਹੜੇ 1400 ਕਿਸਾਨ ਆਤਮ ਹੱਤਿਆ ਕਰ ਚੁੱਕੇ ਆ, ਇਹਨਾਂ ਨੇ ਪੂਰਨ ਕਰਜ਼ਾ ਮਾਫ਼ ਕੀਤਾ ਹੁੰਦਾ ਤੇ ਕਿਉਂ ਆਤਮ ਹੱਤਿਆ ਕਰਦੇ, ਉਸ ਚੀਜ਼ ਦਾ ਜਵਾਬ ਨਹੀਂ ਦਿੱਤਾ ਖੰਡਿਆਲ ਸਾਹਿਬ ਨੇ। ਇਹ ਉਹਦੇ ਵਕੀਲ ਹੋਣਗੇ, ਲੇਕਿਨ ਇਸ ਚੀਜ਼ ਦਾ ਜਵਾਬ ਨਹੀਂ ਹੈ। ਦਵਾਨ ਜੀ ਤੁਸੀਂ ਵਾਰ ਵਾਰ ਨੌਕਰੀ ਵਾਲਾ ਸਵਾਲ ਕਰਦੇ ਹੋ ਸਰ, ਨੌਕਰੀ ਦਾ ਵਾਅਦਾ ਤੁਸੀਂ ਵੀ ਕੀਤਾ, ਸਾਲ ਦੇ ਵਿੱਚ 2 ਕਰੋੜ ਨੌਕਰੀਆਂ, ਸਰ ਕਿੱਥੇ ਆ ਉਹ? ਦੇਖੋ ਅਸੀਂ ਪੂਰਨ ਕਰਜ਼ਾ ਮਾਫ਼ੀ ਦਾ ਵਾਅਦਾ ਨਹੀਂ ਸੀ ਕੀਤਾ। ਠੀਕ ਹੈ, ਕਿਸਾਨ ਵਿਰੋਧੀ ਸਰਕਾਰ ਨੂੰ ਚਲਦਾ ਕਰਨਾ ਪੈਣਾ। ਰਾਜੀਵ ਜੀ ਤੁਹਾਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਬਲਾਕ ਸਮਦੀ ਦੇ ਇਲੈਕਸ਼ਨ ਦੇ ਵਿੱਚ ਰਕੇਸ਼ ਟਕੈਤ ਨੇ ਜਿਸ ਵਿਅਕਤੀ ਨੂੰ ਮੁਜ਼ੱਫਰਾਬਾਦ ਦੇ ਵਿੱਚ ਸਪੋਰਟ ਕੀਤੀ ਸੀ, ਸਿਰਫ 3 ਵੋਟਾਂ ਪਈਆਂ ਸੀ ਕਿਸਾਨਾਂ ਦੀਆਂ। ਨਹੀਂ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਦਿਵਾਨ ਤਰੋੜਾ, ਕਿ ਰਕੇਸ਼ ਟਕੈਤ ਵੋਟਾਂ ਵਿੱਚ ਨਹੀਂ ਜਿੱਤੇ ਗਏ, ਤੁਸੀਂ ਠੀਕ ਕਹਿ ਰਹੇ ਹੋ ਸਰ। ਅਹਿਬਾਬ ਗਰੇਵਾਲ, ਆਪਣਾ ਮੁੱਦਾ ਨਹੀਂ ਹੈਗਾ, ਅਹਿਬਾਬ ਗਰੇਵਾਲ ਤੁਹਾਨੂੰ ਵੀ ਇਉਂ ਲੱਗਦਾ ਜਿਵੇਂ ਅਰਜੀਵ ਵਗੈਰਾ ਕਹਿ ਰਿਹਾ ਕਿ ਸਰਕਾਰ ਨੂੰ ਚਲਦਾ ਕਰਨਾ ਜ਼ਰੂਰੀ ਹੈ, ਹੁਣ ਸਰਕਾਰ ਗੱਲ ਨਹੀਂ ਸੁਣਦੀ, ਇਹੋ ਜਿਹੀ ਸਰਕਾਰ ਨੂੰ ਤਾਂ ਭੇਜਣਾ ਹੀ ਪੈਣਾ, ਫਿਰ ਹੀ ਮਸਲੇ ਹੱਲ ਹੋਣਗੇ, ਫਿਰ ਹੀ ਕਾਨੂੰਨ ਆ ਜਿਹੜਾ ਆਪਦੇ ਤਰੀਕੇ ਨਾਲ ਬਣਾਇਆ ਜਾ ਸਕਦਾ? ਅਹਿਬਾਬ ਗਰੇਵਾਲ ਸਰ, ਗੱਲ ਪਤਾ ਕੀ ਹੈ, ਕਲੈਕਟਿਵ ਫੇਲੀਅਰ ਆ ਕੇਪੀ ਜੀ ਲਗਾਤਾਰ ਸਰਕਾਰਾਂ ਦਾ। 1400 ਕਿਸਾਨ ਜੇ 4.5 ਸਾਲ ਕਰ ਚੁੱਕਾ ਤਾਂ ਹਜ਼ਾਰਾਂ ਕਿਸਾਨ ਪਿਛਲੇ 10 ਸਾਲਾਂ 15 ਸਾਲਾਂ ਚ ਵੀ ਕਰ ਚੁੱਕਾ ਹੈ। ਕਲੈਕਟਿਵ ਫੇਲੀਅਰ ਆ ਸਰਕਾਰਾਂ ਦਾ,
9 महीने हो गए कांग्रेस सरकार ने भी कुछ नहीं किया। जदों डांगा मारन की वारी आती है सारे बराबर मारते हैं, तो किसान ये देख रहे हैं सर, किसान देख रहे हैं कि साढ़े लिए किया कुछ नहीं। जदों असीं फाइनली अपने हक मंगने लिए खड़े हुए हैं तो सानू हर तरह का दोष लाया जा रहा है, तो सानू कहा जा रहा है कि असीं राजनीति कर रहे हैं। जे हक मंगना राजनीति है तो सर वो राजनीति वो सही ला लो, पर एक मैं गल जरूर कहूंगा केपी जी, इन्हों अपने अंदर झाक के देखना जरूर पेगा कि असीं किया की किसानों ने। और इन्नी ज्यादा गुस्सा, इन्नी ज्यादा फ्रस्ट्रेशन, हजारा किसान 600 हूँ शहीद हो जो बेचारे खुदकुशी करके, जिहड़ियां तीन तीन पीढ़ियां ने विधवा बैठिया ने, वो इन्हों की रूह नूं पिटोल दियां ने। समर्थन करदियां ने, तीन काले कानूनां दा विरोध करदियां ने, एम एस पी दी गारंटी दा समर्थन करदियां ने, क्यों किसान अंदोलन तां ही मंग रहे ना, उन्हां नूं चाहीदा है उह टीवी स्टूडियो या आप आपदे लीडर दे बयान दी बजाय आप आपदी पार्टी दी जिहड़ी सर्वोच्च संस्था हैगी, चाहे किसी भी नैशनल काउंसिल हैगी, चाहे कोई उन्होंने वर्किंग कमेटी है जिसे ज्यादा लोगों की शमूलीयत हो, उन्होंने सम्मेलन बुला, जिमें किसान संसद ने जो प्रस्ताव पास किए इसे तरह का उस लाइन के उत्ते भी प्रस्ताव पास कर, वो होएगा जो पार्टियां एक सामूहिक रूप में पार्टी के स्तर से फैसला कर रही होनगियां। जे वो नहीं कर दिया तो उन्होंने को बिल्कुल ही वाजिब स्पेस होएगा कि एक लीडर ने कहा। इस करके पहली मांग मैं ये करना चाहना कि पार्टियां इस तरह सम्मेलन करके सर्वोच्च संस्थावां दे प्रस्ताव पास कर। दूजी गल जिहड़ा मैं कहा कि इस भारतीय जनता पार्टी की सरकार को चलदा करन दी लोड़ है, वो केपी जी उहदा मतलब यह भी है कि जदों हुण भारतीय जनता पार्टी जिहड़े किसानां मजदूरां दी गल नहीं सुन रही, कामियां दी गल नहीं सुन रही, उहनूं जो जाणा पएगा इस देश की राजनीति का मुद्दा, वोट का मुद्दा, उहनां लोकां दी गल करना, उहनां दे लोकां दे एजेंडा वोट दे वास्ते तलते आना है, जिहदे ते सारी पॉलिटिक्स निर्मित होएगी ते अगे चलेगी। तीजी गल मैं कहना चाहना, साडे मित्र भारतीय जनता पार्टी दे ग्रेवाल साहब ने गल कही सी कि पॉलिटिकल पार्टियां आपके कामकाज बंद कर देने चाहिए ने, बस मेरा इसे तो सवाल नहीं, मैं आम आदमी पार्टी कहना चाहना सर, वन लाइन सर। हाँ बोलो बोलो। कि हरियाणा दे विच भारतीय आम आदमी पार्टी भी कार्यक्रम चला रही है, मैनू लगता है चंगा कार्यक्रम है, करना ही चाहिए, किसान मजदूरों के हक दे विच कोई भी करे करना चाहिए, परंतु जे एक पास असी प्रोग्राम भी चला रही पार्टी, दूजे पास बयान भी जे है ते फिर सानू वेखना चाहिए साडे बयान की होंगे साडे आपकी गल दी एक रूपता वो सारे पार्टी एक समझ दे आधार ते आएगी ते ज्यादा बेहतर समाज निर्मित हो पाएगा, भारतीय जनता नूं पार्टी नूं हटाउण तों बाद भी एक बेहतर राजनीति दी लोड़ जिहड़ी है वो तां ही पूरी होएगी ਜਦੋਂ ਪਾਰਟੀਆਂ ਆਪਦੇ ਸਾਮੂਹਿਕ ਫੈਸਲੇ ਕਰ ਲੈਣਗੀਆਂ ਤੇ ਉਸ ਲਾਈਨ ਤੇ ਖੜੀ ਹੋਏਗੀ ਤੇ ਲੋਕ ਫੈਸਲਾ ਕਰ ਸਕਣਗੇ ਜਿਹਨੇ ਜ਼ਿਆਦਾ ਫਾਇਦਾ ਸਹੀ ਗੱਲ ਕੀਤੀ ਹੈ ਜਾਂ ਕੋਈ ਛੁਪੀ ਹੋਈ ਅੰਬਾਨੀ ਅਡਾਨੀ ਦੀ ਗੱਲ ਕਰ ਰਹੇ। ਠੀਕ ਅਰਜੀਵ ਦਰਾ ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਤੁਹਾਡੇ ਸਵਾਲ ਦੇ ਵਿੱਚੋਂ ਮੈਂ ਜਵਾਬ ਲੈਣਾ ਚਾਹੁੰਦਾ। ਤੁਸੀਂ ਕਹਿ ਰਹੇ ਹੋ ਕਿ ਪੋਲੀਟੀਕਲ ਪਾਰਟੀਆਂ ਨੂੰ ਇੱਕ ਵੱਖਰੇ ਸੰਮੇਲਨ ਕਰਨੇ ਚਾਹੀਦੇ ਆ ਜਾਂ ਵਰਕਿੰਗ ਕਮੇਟੀ ਜਾਂ ਪਾਰਲੀਮੈਂਟ ਬੋਰਡ ਆ ਉਹਨਾਂ ਸਾਰਿਆਂ ਨੂੰ ਇਕੱਠੇ ਬਹਿ ਕੇ ਇੱਕ ਰਾਏ ਪਾਰਟੀ ਦੇਣੀ ਚਾਹੀਦੀ ਹੈ। ਜਦੋਂ ਇੱਕ ਰਾਏ ਬਾਹਰ ਆਊਗੀ ਤੇ ਜੇ ਇੱਕ ਰਾਏ ਦੇ ਵਿੱਚ ਬਹੁਮਤ ਇਹ ਆ ਗਿਆ ਕਿ ਖੇਤੀ ਨੂੰ ਰੱਦ ਨਹੀਂ ਹੋਣੇ ਚਾਹੀਦੇ, ਕਿਸਾਨ ਮੰਨ ਲੈਣਗੇ? ਨਹੀਂ, ਉਹਨਾਂ ਪਾਰਟੀਆਂ ਨੂੰ ਪਹਿਚਾਣ ਲੈਣਗੇ। ਅੱਛਾ ਚਲੋ ਏਪੀ ਜੀ, ਇੱਕ ਗੱਲ ਧਿਆਨ ਰੱਖੋ, ਜਦੋਂ ਤੁਹਾਡੇ ਸਾਹਮਣੇ ਵਿਰੋਧੀ ਹੋਵੇ ਉਹਦੇ ਖਿਲਾਫ ਲੜਨਾ ਆਸਾਨ ਹੁੰਦਾ ਹੈ, ਜਦੋਂ ਤੁਹਾਡੇ ਸਾਹਮਣੇ ਜਿਹੜਾ ਬੰਦਾ ਵਿਰੋਧ ਵੀ ਕਰਦਾ ਹੋਵੇ ਤੇ ਬੋਲਦਾ ਤੁਹਾਡੀ ਗੱਲ ਹੋਵੇ ਉਹਦਾ ਵਿਰੋਧ ਕਰਨਾ ਹੈ, ਉਹਦੇ ਨਾਲ ਲੜਨਾ ਮੁਸ਼ਕਿਲ ਹੁੰਦਾ ਹੈ। ਇਸ ਕਰਕੇ ਇਸ ਦੇਸ਼ ਦੇ ਕਾਮਿਆਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਜਿਹੜੀ ਆਪਦੀ ਜਨਪੱਖੀ ਨੀਤੀਆਂ ਬਣਵਾਉਣ ਦੀ ਜਿਹੜੀ ਰਾਜਨੀਤੀ ਲੜਨ ਜਿਹੜੀ ਰਾਜਨੀਤਿਕ ਸਮਝ ਪੈਦਾ ਕਰਨੀ ਹੈ, ਸਮਾਜ ਨਿਰਮਿਤ ਕਰਨਾ ਹੈ, ਇਸ ਤਰ੍ਹਾਂ ਦੀ ਪਾਰਲੀਮੈਂਟ ਬਣਾਉਣੀ ਹੈ ਜਿੱਥੇ ਜਨਪੱਖੀ ਕਾਨੂੰਨ ਬਣ ਸਕਣ, ਉਹਦੇ ਵਾਸਤੇ ਪਹਿਚਾਣ ਵੀ ਜ਼ਰੂਰੀ ਹੈ, ਲੜਾਈ ਵੀ ਜ਼ਰੂਰੀ ਹੈ, ਸੰਘਰਸ਼ ਵੀ ਜ਼ਰੂਰੀ ਹੈ। ਚਲੋ ਬਹੁਤ ਧੰਨਵਾਦ ਅਰਜੀਵ ਗੁਜ਼ਾਰਾ ਤੁਹਾਡਾ, ਦੀਵਾਨ ਕਰੋੜਾ ਤੁਹਾਡਾ ਬਹੁਤ ਧੰਨਵਾਦ, ਕਲੇਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਅਰਜੀ ਖੜਿਆਲ ਤੁਹਾਡਾ ਬਹੁਤ ਧੰਨਵਾਦ, ਬਾਬ ਗਰੇਵਾਲ ਤੁਹਾਡਾ ਬਹੁਤ ਧੰਨਵਾਦ, ਸਾਰੇ ਮਹਾਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮਹਾਂਪੰਚਾਇਤ ਦੇ ਮੁੱਦੇ 'ਤੇ ਅਸੀਂ ਡਿਬੇਟ ਕੀਤੀ ਹੈ, ਡਿਬੇਟ ਦੀ ਬਜਾਏ ਮੈਂ ਕਹੂੰਗਾ ਕਿ ਚਰਚਾ ਜ਼ਿਆਦਾ ਕੀਤੀ ਗਈ ਹੈ ਅਤੇ ਜਿਹਦੇ ਨਾਲ ਤੁਹਾਡੇ ਸਾਹਮਣੇ ਵਿਸ਼ਾ ਜਿਹੜਾ ਉਹ ਸਾਫ਼ ਤਰੀਕੇ ਨਾਲ ਰੱਖਿਆ ਜਾ ਸਕੇ। ਇੱਕ ਜਿਹੜਾ ਅਖੀਰ ਦੇ ਵਿੱਚ ਨਿਕਲ ਕੇ ਆਇਆ ਕਿ ਮਹਾਂਪੰਚਾਇਤ ਦੇ ਬਰਾਬਰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਪਦਾ ਏਜੰਡਾ ਦੱਸਣਾ ਚਾਹੀਦਾ, ਉਹਨਾਂ ਦਾ ਮਕਸਦ ਕੀ ਹੈਗਾ, ਉਹਨਾਂ ਦਾ ਮੋਟਿਵ ਕੀ ਹੈਗਾ, ਇਹਨਾਂ ਸਾਰੇ ਮੁੱਦਿਆਂ 'ਤੇ ਜਿਹੜੇ ਜਨ ਸਰੋਕਾਰਾਂ ਨਾਲ ਜੁੜੇ ਹੋਏ ਆ। ਜਦੋਂ ਇਹ ਪਤਾ ਲੱਗੂਗਾ ਫਿਰ ਸਾਰੇ ਦੇਸ਼ ਦੇ ਵਿੱਚ ਸਥਿਤੀ ਕਲੀਅਰ ਹੋਊਗੀ, ਪੋਲੀਟੀਕਲ ਪਾਰਟੀਆਂ ਕੀ ਚਾਹੁੰਦੀਆਂ ਅਤੇ ਕਿਸਾਨ ਕੀ ਚਾਹੁੰਦੇ ਆ, ਜਿਹੜਾ ਮਜ਼ਦੂਰ ਵਰਗ ਆ ਉਹ ਕੀ ਚਾਹੁੰਦਾ ਹੈਗਾ। ਜਦੋਂ ਇਸ ਦੇ ਨਾਲ ਇਹ ਸਾਰੀਆਂ ਚੀਜ਼ਾਂ ਸਾਫ਼ ਹੋਣਗੀਆਂ ਤਾਂ ਫਿਰ ਇਹ ਵੀ ਪਤਾ ਲੱਗ ਜਾਵੇਗਾ ਕਿ ਦੇਸ਼ ਦੇ ਵਿੱਚ ਸਰਕਾਰ ਬਦਲਣ ਦੀ ਜ਼ਰੂਰਤ ਹੈ ਕੀ ਹੈ, ਜਾਂ ਲੀਡਰ ਬਦਲਣ ਦੀ ਜ਼ਰੂਰਤ ਹੈ ਕੀ ਹੈ, ਜਾਂ ਉਹ ਪੋਲੀਟੀਕਲ ਸੋਚ ਬਦਲਣ ਦੀ ਜ਼ਰੂਰਤ ਹੈ ਕੀ ਹੈ, ਫਿਰ ਪਤਾ ਲੱਗੂਗਾ
महापंचायती नाल किहड़ा मिशन फतेह होवेगा, असी इस सवाल पर बहस की है तो मिशन फतेह करन दी जरूरत क्यों पै रही है, सवाल ये तुहाडे अगे रख के जा रहा। बहुत धन्यवाद।